सारे खराब हो गए। मुरली इवें बनिया जी, मैं महारानी क्लब च फुटबॉल खेलते सी, सारे क्रिकेटर खेलते सी, उस च नवजोत सिंह सिद्धू भी खेलते सी। ते पसदा मैं भी उस टाइम बहुत सी, पसदे वह भी बहुत सी, उन्होंने नाल नाल मैं ही भजदा सी। बस उन्होंने मेरा फिर जो गेम खत्म हुई उन्होंने मेरा नाम मुरली तरन रख दिया। तो मैंने एक धर्मिंदर जी लिए बनाए हैं, पूरी पे शहर के काके पाते किसी वक्त, अज तो 70 साल पुराना फैशन है डिजाइन। वाह जी वाह। एक जोड़ा मैंने हरजीत हरमन भी गिफ्ट किया, उरे पाशा विभाग से गाना गा रहा सी, स्टेट के उपर मैं ले गए, जब मैं जुत्ता दिखाया वो भाई स्पैशल मैं ले गए स्टेट के उपर, जब जुत्ता दिखाया उन्हें पब्लिक ने इन ताड़ियाँ बजिया, उन्हें मेरे तो 2 बार तो पैर ही हाथ लाए, 2 बार गले मिले। बिंदी बिंदी एक चोल के दाने जिन्हें बूट बने पे ने, शायद जे मैं उंगल लगावा तो यह बूट उतों उखड़ जाएगा। सत श्री अकाल जी, मैं जैस, तुसी जानते ही होंगे कि चैनल पंजाब 9 ते पहला मेरी काफ़ी इंटरव्यू आई ने, ते काफ़ी वायरल हुए ने इंटरव्यू, तुसी मैंने बहुत प्यार दिता, उदे लई मैं शुक्रगुजार हाँ। तो मैं दसना चाहवागा कि जिमें कि मैं इंडस्ट्री के विच आया, तो मैं एक एज आ एक्टर ते एज आ होस्ट वजो ही इंडस्ट्री के विच मैं कदम धरिया सीगा, तुसी इन्ना प्यार दिता, इसका मतलब ये नहीं कि मैं वो काम छड़ देवा, मेरा वो काम जारी रहेगा, इहो जिहे कलाकारां नाल मेरी मुलाकात होंदी रहेगी, तुहाडे लई मैं प्रोग्राम लैके हाजिर होंदा रहांगा। सो सब तो पहला अज तुहानू मैं दसना चाहुंदा हाँ कि मेरे नाल हन गुरुदत्त राव जी 63 साल की उम्र के ने, ते पटियाला दे तवकली मोड़ ते रहिंदे ने। मैनूं इह दसदे होए बहुत खुशी हो रही है कि मेरा बचपन भी इन्हां दे हत्थां दे विच ही बीतिया है। ये वो कलाकार हन, वो फनकार हन जिन्हां दी कीमत सिर्फ कोई कलाकार ही पा सकता है। बिल्कुल सही, तो मैं दस देव कि मेरे नाल बैठे ने गुरुदत्त राव जी, जिन्हों लोग मुरली के नाम जानते हैं। तो एक खास गल ये भी है कि नवजोत सिंह सिद्धू जी के नाल ये फुटबॉल ये क्रिकेट खेड चुके ने, हूँ ये फुटबॉल का बहुत शौक रखते हैं। अज की तरीक दे विच भी मुरली जी हर ऐतवार के दिन फुटबॉल खेडन लई पटियाला दे पोलो ग्राउंड जाते हैं। सब तो खास गल ये है कि मुरली जी ने दुनिया की सब तो छोटी जुत्ती जिहड़ी कि एक चौल के दाने जिनी, यानी कि कणक के दाने जिनी, वह भी बनाई है। आओ पूरी गलबात करते हैं, तो जानते हैं मुरली जी तो की है इसका राज, किवें पई उन्हां दी कला का मुल, तो की है उन्हां दी कला के पिछे ये सारी उन्हां दी लाइफ ते उन्हां दी जिंदगी की हिस्ट्री। सत श्री अकाल मुरली जी। बहुत बहुत स्वागत है साडा चैनल पंजाब 9 दे विच। शुक्रिया जी जनाब, शुक्रिया, बहुत बहुत शुक्रिया आपका। मुरली जी, मैं अज तो 4-5 साल पहला तुहाडी एक इंटरव्यू कर चुका सी, ते ओ करके बड़े अच्छे व्यूज आए, बड़ा चैनल ते चली हो, लोगों ने बड़ा प्यार दिता, ते उहदे नाल नाल तुहाडी जदों इंटरव्यू चली उस दे नाल नाल मैंने गिनीस बुक वाले नाल भी गल कीती सीगी, जिहड़ा मैं तुहानू दस्सिया सीगा। हाँ जी हाँ। ते गिनीस बुक वाले ने कहा सीगा कि सानू तुसी जिहड़ा एक टाइम ड्यूरेशन देंदे आ कि उस टाइम दे विच जुत्ती बना के दिखाओ, है ना, क्योंकि उन्हां कोल दुनिया की सब तो वड्डी जुत्ती बनाउण दा रिकॉर्ड हैगा, तो दुनिया की सब तो छोटी तो नहीं हैगा मेरे ख्याल दे विच, नहीं है ना, है ना, तो वह चाहते सी कि सानू बनाओ, पर तुसी ये कहा सी कि तुसी उमर तुहाडी 63 साल उस टाइम तुहाडी 59 या 60 साल सीगी, तुसी कहा सी मेरी अखां हुण मैनूं पूरा दिसदा नहीं हैगा, तो इन्नी घट समय दे विच मैं नहीं बना सकता हैगा, ते बट अज तुहाडी कला नूं असी उस तरीके नाल दुनिया दे अगे लैके आवांगे, लोगों नूं पता चलेगा कि गुरुदत्त राव मुरली दे हाथ विच की कला है, ते किस तरह वो एक चौल दे दाने जिन्नी जुत्ती बना के जीरे दे आकार तो भी छोटी 2 mm दी। मैं दर्शकों नूं दसना चाहवांगा कि अज तो 4 साल पहला जिहड़ी इन्हां ने रिकॉर्ड तोड़िया सी वो ये सी कि चौल दे दाने दी जिन्नी जुत्ती, हुण मैनूं दस्सदे हो खुशी हो रही है ते हैरानी हो रही है कि सिर्फ जीरे दे आकार तो भी छोटी जुत्ती इन्हां ने बना ली है जिहदा साइज सिर्फ 2 mm। पहला तां मुरली जी तुहाडा बहुत बहुत शुक्रगुजार हाँ सी कि तुसीं अपना इन्ना कीमती टाइम कढ़िया, ते हुण दसो जी तुहाडा एक्चुअल च गुरुदत्त राव नाम तो बाद तुसीं मुरली किवें बणे? ए मुरली इवें बणिया जी, मैं महारानी क्लब च
ਫੁੱਟਬਾਲ ਖੇਡਦੇ ਸੀ, ਸਾਰੇ ਕ੍ਰਿਕਟਰ ਖੇਡਦੇ ਸੀ, ਉਸ 'ਚ ਨਵਜੋਤ ਸਿੰਘ ਸਿੱਧੂ ਵੀ ਖੇਡਦੇ ਸੀ। ਅਤੇ ਭੱਜਦਾ ਮੈਂ ਵੀ ਉਸ ਟਾਈਮ ਬਹੁਤ ਸੀ, ਭੱਜਦੇ ਉਹ ਵੀ ਬਹੁਤ ਸੀ, ਉਹਨਾਂ ਦੇ ਨਾਲ ਨਾਲ ਮੈਂ ਵੀ ਭੱਜਦਾ ਸੀ। ਬਸ ਉਹਨਾਂ ਨੇ ਮੇਰਾ ਫਿਰ ਜਦੋਂ ਗੇਮ ਖਤਮ ਹੋਈ ਉਹਨਾਂ ਨੇ ਮੇਰਾ ਨਾਮ ਮੁਰਲੀ ਤਰਨ ਰੱਖ ਦਿਆ। ਕਿਹਨਾਂ ਨੇ ਰੱਖਿਆ ਨਾਮ? ਨਵਜੋਤ ਸਿੰਘ ਸਿੱਧੂ ਜੀ ਨੇ। ਅੱਛਾ, ਸਿੱਧੂ ਸਾਹਿਬ ਨੇ ਜਿਹੜੇ ਕਿ ਹੁਣ ਮਿਨਿਸਟਰ ਨੇ, ਉਹਨਾਂ ਨੇ ਬੜੇ ਵਧੀਆ ਕ੍ਰਿਕਟਰ ਵੀ ਰਹਿ ਚੁੱਕੇ ਨੇ ਅਤੇ ਜਿਹੜੇ ਹੁਣ ਬਹੁਤ ਚਰਚਾ ਦੇ ਵਿੱਚ ਵੀ ਆਏ ਨੇ, ਜਿਨ੍ਹਾਂ ਨੂੰ ਲੋਕ ਦੁਨੀਆ ਸਲਾਮ ਕਰ ਰਹੀ ਹੈ, ਜਿਨ੍ਹਾਂ ਨੇ ਪਾਕਿਸਤਾਨ ਅਤੇ ਹਿੰਦੁਸਤਾਨ ਦਾ ਜਿਹੜਾ ਲਾਂਘਾ ਖੁਲਵਾਇਆ ਆਪਣੀ ਸੰਗਤ ਦਰਸ਼ਨ ਦੇ ਲਈ, ਉਸ ਉਹ ਕਲਾਕਾਰ ਅਤੇ ਉਹ ਫੰਕਾਰ ਦੇ ਨਾਲ ਉਹਨਾਂ ਨੇ ਤੁਹਾਡਾ ਨਾਮ ਰੱਖਿਆ ਮੁਰਲੀ। ਹਾਂਜੀ, ਮੁਰਲੀ ਉਹਨਾਂ ਨੇ ਨਾਮ ਰੱਖਿਆ ਜੀ ਮੇਰਾ। ਅੱਛਾ, ਉਹ ਕ੍ਰਿਕਟ ਖੇਡਦੇ ਅਤੇ ਤੁਸੀਂ ਕ੍ਰਿਕਟ ਨਹੀਂ ਖੇਡਦੇ, ਤੁਸੀਂ ਫੁੱਟਬਾਲ ਖੇਡਦੇ ਸੀ, ਫਿਰ ਉਹਨਾਂ ਨਾਲ ਮਿਲਣ ਕਿਵੇਂ ਹੁੰਦਾ ਸੀਗਾ? ਹਰ ਰੋਜ਼ ਫੁੱਟਬਾਲ ਲੱਗਦੀ ਸੀ ਗੇਮ, ਹਰ ਰੋਜ਼। ਅੱਛਾ ਜੀ, ਹਾਂਜੀ, ਠੀਕ ਹੈ ਜੀ। ਉਹਨਾਂ ਨੇ ਤੁਹਾਡਾ ਨਾਮ ਮੁਰਲੀ ਰੱਖਿਆ, ਉਹ ਨਾਮ ਅੱਜ ਤੱਕ ਕਾਇਮ ਹੈ ਅਤੇ ਦੁਨੀਆ ਦੇ ਵਿੱਚ ਹਰ ਜਗ੍ਹਾ 'ਤੇ ਲੋਕ ਜਾਣਦੇ ਨੇ ਕਿ ਮੁਰਲੀ ਇੱਕ ਉਹ ਸ਼ਖਸੀਅਤ ਨੇ ਜਿਹਨਾਂ ਹੱਥ ਹੁਨਰ ਹੈ, ਕਲਾ ਹੈ, ਕਲਾ ਦਿਖਾਉਣ ਦਾ ਜੋਸ਼ ਅਤੇ ਜਜ਼ਬਾ ਵੀ ਹੈਗਾ, ਕਿਉਂਕਿ ਤੁਹਾਡੀ ਉਮਰ 63 ਸਾਲ ਹੋ ਗਈ ਹੈ, ਤੁਸੀਂ ਅੱਜ ਵੀ ਆਪਣੀ ਕਲਾ ਨੂੰ ਜੀਵਿਤ ਰੱਖਿਆ ਹੋਇਆ ਹੈਗਾ। ਅੱਛਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੀ ਪਹਿਲਾਂ ਜ਼ਿੰਦਗੀ ਦੀ, ਤੁਹਾਡਾ ਬਚਪਨ ਕਿੱਥੋਂ ਕਿੱਥੇ ਬੀਤਿਆ ਅਤੇ ਤੁਸੀਂ ਆਪਣੀ ਲਾਈਫ ਬਾਰੇ ਥੋੜ੍ਹਾ ਸਾਨੂੰ ਦੱਸੋ, ਉਸ ਤੋਂ ਬਾਅਦ ਫਿਰ ਅਸੀਂ ਦਰਸ਼ਕਾਂ ਨੂੰ ਤੁਹਾਡੇ ਸਵਾਲ ਕਰਾਂਗੇ ਅਤੇ ਦਰਸ਼ਕਾਂ ਨੂੰ ਤੁਹਾਡੇ ਬਾਰੇ ਦੱਸਾਂਗੇ। ਮੇਰਾ ਬਚਪਨ ਉਰੀ ਬੀਤਿਆ ਜੀ ਸਾਰਾ ਪਟਿਆਲੇ ਸ਼ਹਿਰ ਦੇ ਵਿੱਚ, ਤੋਕਲੀ ਮੋੜ 'ਤੇ ਘਰ ਹੈ ਮੇਰਾ, ਨੀਚੇ ਦੁਕਾਨ ਹੈ। ਹਾਂਜੀ, ਸਾਰਾ ਬਚਪਨ ਮੇਰਾ ਉਰੀ ਬੀਤਿਆ। ਅਤੇ ਜਨਮ ਤੁਹਾਡਾ ਕਿੱਥੇ ਹੋਇਆ? ਜਨਮ ਮੇਰਾ ਅੰਬਾਲਾ ਕੈਂਟ 'ਚ ਹੋਇਆ ਸੀ। ਅੰਬਾਲਾ ਕੈਂਟ 'ਚ ਹੋਇਆ, ਅਤੇ ਜੁੱਤੀ ਬਣਾਉਣ ਦਾ ਸ਼ੌਂਕ ਤੁਹਾਡੇ ਕੋਲ, ਮਤਲਬ ਕਦੋਂ ਤੁਹਾਨੂੰ ਪਤਾ ਲੱਗਿਆ ਕਿ ਹਾਂ ਮੈਂ ਇਹ ਜੁੱਤੀ ਬਣਾਉਣ ਦਾ ਇੱਕ ਕੰਮ ਵੀ ਕਰਨਾ? ਇਹ ਮੈਂ ਆਪਣੇ ਪਿਤਾ ਜੀ ਤੋਂ ਸਿੱਖਿਆ ਸੀ ਕੰਮ, ਬਚਪਨ ਤੋਂ ਮੈਂ ਛੋਟੀਆਂ ਛੋਟੀਆਂ ਜੁੱਤੀਆਂ ਬਚਪਨ 'ਚੋਂ ਹੀ ਬਣਾਉਂਦਾ ਸੀ। ਬਸ ਪਿਤਾ ਜੀ ਮੇਰੇ ਕੁਛ ਬਿਮਾਰ ਰਹਿਣ ਲੱਗ ਗਏ, ਫਿਰ ਮੈਂ ਜੁੱਤੀਆਂ ਉਹਨਾਂ ਨਾਲ ਨਾਲ ਬਣਾਈ ਗਿਆ ਸਿੱਖੀ ਗਿਆ ਕੰਮ, ਉਹਨਾਂ ਤੋਂ ਸਿੱਖ ਲਿਆ ਕੰਮ ਸਾਰਾ। ਹੁਣ ਆ ਕੇ ਮੇਰੇ ਦਿਮਾਗ 'ਚ 2001 'ਚ ਗੱਲ ਆਈ ਹੈ ਇਹ ਨਿੱਕੀ ਜੁੱਤੀ ਬਣਾਉਣ ਦਾ, ਉਹ ਵੀ ਇਸ ਤਰ੍ਹਾਂ ਖੋਇਆ। ਅਜਮੇਰ ਸ਼ਰੀਫ ਚਲਾ ਗਿਆ ਮੈਂ ਇੱਕ ਦਿਨ, ਉੱਥੇ ਜਾ ਕੇ ਮੈਨੂੰ ਦਾਤਾ ਦੇ ਦਰਬਾਰ 'ਚ ਦਿਲ ਤੋਂ ਦੁਆ ਮੰਗੀ ਕਿ ਦਾਤਾ ਸਾਡਾ ਵੀ ਨਾਮ ਹਿੰਦੁਸਤਾਨ 'ਚ ਮਸ਼ਹੂਰ ਹੋਣਾ ਚਾਹੀਦਾ। ਬਸ ਉੱਥੋਂ ਆਉਣ ਤੋਂ ਬਾਅਦ ਮੇਰੇ ਦਿਮਾਗ 'ਚ ਗੱਲ ਆ ਗਈ ਕਿ ਨਿੱਕੀ ਨਿੱਕੀ ਜੁੱਤੀਆਂ ਬਣਾਈ ਆ। ਪਹਿਲੇ ਮੈਨੇ 1 ਇੰਚ ਦੀ ਬਣਾਈ, ਫਿਰ 1/2 ਇੰਚ ਦੀ ਬਣਾਈ, ਫਿਰ ਚਾਵਲ ਜਿੰਨੀ ਬਣਾਈ, ਫਿਰ ਜੀਰੇ ਜਿੰਨੀ ਬਣਾਈ, ਹੁਣ ਮੈਨੇ 2 mm ਦੀ ਜੁੱਤੀ ਬਣਾ ਤੀ, ਤਿਲ ਤੋਂ ਥੋੜ੍ਹੀ ਜਿਹੀ ਵੱਡੀ, ਜੀਰੇ ਤੋਂ ਛੋਟੀ। ਕਿਆ ਬਾਤ ਹੈ, ਮੈਨੂੰ ਹੈਰਾਨੀ ਹੋ ਰਹੀ ਹੈ ਮੁਰਲੀ ਜੀ ਕਿ 4 ਸਾਲ ਦੇ ਦਰਮਿਆਨ ਤੁਸੀਂ ਉਹ ਵੀ ਰਿਕਾਰਡ ਤੋੜਤਾ, ਚਾਵਲ ਵਾਲਾ ਰਿਕਾਰਡ ਤੋੜਤਾ। ਅੱਛਾ ਜੀ, ਤੁਹਾਡਾ ਜਿਹੜਾ ਜਨਮ ਹੋਇਆ ਤੁਹਾਡਾ ਅੰਬਾਲੇ ਹੋਇਆ, ਤੁਹਾਡੇ ਪਿਤਾ ਜੀ ਵੀ ਜੁੱਤੀਆਂ ਦਾ ਕੰਮ ਕਰਦੇ ਸੀ, ਕੀ ਉਹਨਾਂ ਨੂੰ ਵੀ ਇਹੋ ਜਿਹੀ ਕੋਈ ਮਹਾਰਤ ਹਾਸਿਲ ਸੀ, ਮਤਲਬ ਕਿ ਉਹ ਇੱਕ ਨੋਰਮਲ ਜੁੱਤੀਆਂ ਬਣਾਉਂਦੇ ਸੀਗੇ? ਨੋਰਮਲ ਜੁੱਤੀਆਂ ਵੀ ਬਣਾਉਂਦੇ ਸੀ, ਹੈਂਡੀਕੈਪ ਸ਼ੂ ਵੀ ਬਣਾਉਂਦੇ ਸੀ, ਬੱਚਿਆਂ ਦੇ ਫਲੈਟ ਫੁੱਟ ਸ਼ੂ ਬਣਾਉਂਦੇ ਸੀ, ਉਹ ਵੀ ਮੈਂ ਕਰਦਾ ਅੱਜ ਵੀ ਕੰਮ, ਜਿਹਨਾਂ ਦੀ ਲੱਤਾਂ 2-2 ਇੰਚ, 3-3 ਇੰਚ, 4-4 ਇੰਚ ਸ਼ੋਰਟ ਹੁੰਦੀਆਂ, ਛੋਟੀਆਂ ਵੱਜੀਆਂ ਹੁੰਦੀਆਂ, ਉਹਨਾਂ ਦੇ ਵੀ ਸ਼ੂ ਬਣਾਉਂਦਾ ਮੈਂ, ਬੱਚਿਆਂ ਦੇ ਫਲੈਟ ਫੁੱਟ ਸ਼ੂ ਬਣਾਉਂਦਾ ਮੈਂ ਅੱਜ ਵੀ, ਇਹ ਫਲੈਟ ਫੁੱਟ ਸ਼ੂ ਹੀ ਸੀ ਰਿਹਾ ਮੈਂ ਮਸ਼ੀਨ ਦੇ ਉੱਪਰ ਜੀ। ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਆਹ ਦੇਖੋ ਜਿਹੜੇ ਮੁਰਲੀ ਜੀ ਬੱਚਿਆਂ ਦੇ ਸ਼ੂ ਵੀ ਬਣਾਉਂਦੇ ਨੇ, ਅਤੇ ਮੈਂ ਮੁਰਲੀ ਜੀ ਨੂੰ ਬਚਪਨ ਤੋਂ ਜਾਣਦਾ, ਅਤੇ ਇਹ ਇੱਕ ਸ਼ੂ ਜਦੋਂ ਮੈਂ ਮੁਰਲੀ ਜੀ ਕੋਲ ਆਇਆ ਅੱਜ ਗੱਲ ਕਰਨ, ਤਾਂ ਮੁਰਲੀ ਜੀ ਨੇ ਦੱਸਿਆ ਆਹ ਇੱਕ ਸ਼ੂ ਇੱਕ ਡਾਂਸਰ ਦਾ ਬਣ ਰਿਹਾ ਹੈ, ਜਿਹੜੇ ਕਿ ਮੇਲ ਹਨ, ਬਹੁਤ ਵਧੀਆ ਕੋਰੀਓਗ੍ਰਾਫਰ ਹਨ, ਅਤੇ ਉਹਨਾਂ ਨੇ ਸਪੈਸ਼ਲ ਇਹ ਜਿਹੜਾ ਸਮਾਨ ਹੈ ਬੂਟ 'ਤੇ ਜਿਹੜੇ ਆ ਸਟੱਡ ਲਗਾਏ ਹੋਏ ਨੇ, ਇਹ ਚਾਈਨਾ ਤੋਂ ਉਹਨਾਂ ਨੇ ਮੰਗਵਾਏ ਨੇ, ਚਾਈਨਾ ਤੋਂ ਮੰਗਵਾਉਣ ਤੋਂ ਬਾਅਦ ਉਹਨਾਂ ਨੇ ਇਹ ਸਪੈਸ਼ਲ ਮੁਰਲੀ ਜੀ ਨੂੰ ਦਿੱਤੇ ਨੇ, ਅਤੇ ਮੁਰਲੀ ਜੀ ਇਹ ਬੂਟ ਬਣਾ ਰਹੇ ਨੇ, ਜਿਹੜਾ ਕਿ ਬੂਟ ਤਕਰੀਬਨ 4 ਮਹੀਨੇ ਤੁਸੀਂ ਦੱਸਿਆ ਸੀ ਜੀ? ਹਾਂ ਜੀ, 4 ਮਹੀਨੇ ਹੋ ਗਏ ਮੇਰੇ ਕੋਲ ਪਿਆ, ਜਦ ਤੋਂ ਮੈਂ ਆਪਣਾ ਮਕਾਨ ਬਣਾ ਰਿਹਾ ਬਸ ਜਦ ਤੋਂ ਹੀ ਮੇਰੇ ਕੋਲ ਪਿਆ ਹੈ। ਦੇਖੋ ਉਸ ਕਲਾਕਾਰ ਦੀ, ਦੇਖੋ ਉਹ ਚਾਹੇ ਤਾਂ ਕਿੱਧਰੋਂ ਹੋਰ ਬੂਟ ਲੈ ਸਕਦਾ ਸੀ, ਬੂਟ ਬਣਾ ਸਕਦਾ ਸੀ, ਲੇਕਿਨ ਉਹ 4 ਮਹੀਨੇ ਤੋਂ ਇੰਤਜ਼ਾਰ ਕਰ ਰਿਹਾ, ਅਤੇ ਮੁਰਲੀ ਜੀ ਕਹਿੰਦੇ ਕਿ ਮੈਂ ਆਪਣਾ ਘਰ ਬਣਾਉਣ ਕਰਕੇ ਮੈਂ ਬਿਜ਼ੀ ਹੋਣ ਕਰਕੇ, ਅਤੇ ਜਿਸ ਕਰਕੇ ਮੈਂ ਇਸ ਬੂਟ ਨੂੰ ਪੂਰਾ ਨਹੀਂ ਕਰ ਪਾਇਆ, ਲੇਕਿਨ ਉਹ ਕਲਾਕਾਰ ਇਹਨਾਂ ਕੋਲ ਫਿਰ ਵੀ ਕਹਿੰਦੇ ਕਿ ਮੈਨੂੰ ਇਹ ਬੂਟ ਦਿਓ, ਔਰ ਬੂਟ ਇੰਨੇ ਤਰੀਕੇ ਨਾਲ ਬਣਾਏ ਹੋਏ ਨੇ, ਔਰ ਇਹ ਲੱਗਦਾ ਕਿ ਜਿਵੇਂ ਇੱਕ ਮਸ਼ੀਨੀ ਕੰਮ ਕੀਤਾ ਹੁੰਦਾ, ਇਹ ਹੱਥ ਦਾ ਇੱਕ ਨਹੀਂ ਲੱਗਦਾ ਕਿ ਇਹ ਹੱਥ ਦੇ ਬੂਟ ਬਣਾਏ ਹੋਏ ਨੇ। ਅਤੇ ਮੈਂ ਦੱਸਣਾ ਚਾਹਾਂਗਾ ਕਿ ਮੈਂ ਮੁਰਲੀ ਜੀ ਨੂੰ ਜਿਵੇਂ ਮੈਂ ਇਹਨਾਂ ਕੋਲ ਪਹਿਲਾਂ ਆਉਂਦਾ ਰਿਹਾ, ਅਤੇ ਇਹਨਾਂ ਕੋਲੋਂ ਵਿਦੇਸ਼ ਤੋਂ ਲੋਕ ਸਪੈਸ਼ਲ ਆ ਕੇ ਜੁੱਤੇ ਬਣਵਾਉਂਦੇ ਨੇ, ਕੁਛ ਇਹੋ ਜਿਹੀ ਪਰਸਨੈਲਿਟੀਜ਼ ਹੈਗੀਆਂ ਨੇ,
ਬੋਂਬੇ ਤੋਂ ਵੀ ਆ ਕੇ ਲੋਕ ਇਹਨਾਂ ਤੋਂ ਜੁੱਤੇ ਬਣਵਾਉਂਦੇ ਨੇ ਜਿਹੜੇ ਕਿ ਮੁਰਲੀ ਜੀ ਦੇ ਹੱਥ ਦੇ ਬਣਾਏ ਹੋਏ ਜੁੱਤੇ ਹੀ ਪਾਉਣ ਦੇ ਸ਼ੌਕੀਨ ਹਨ। ਆਓ ਜੀ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜੀ, ਕੋਈ ਖਾਸ ਬੰਦਾ ਜਿਹਨੇ ਤੁਸੀਂ ਜੁੱਤੇ ਸੀਤੇ ਹੋਣ? ਜੁੱਤੇ ਮੈਨੇ ਧਰਮਿੰਦਰ ਜੀ ਲਈ ਬਣਾਏ ਹੈ, ਉਰੇ ਪਏ ਹੈ ਮੇਰੇ ਕੋਲ, ਉਹਨਾਂ ਦਾ ਬੜਾ ਭਾਈ ਉਰੇ ਰਹਿੰਦਾ ਪਟਿਆਲੇ ਸ਼ਹਿਰ 'ਚ, ਸਟੇਟ ਬੈਂਕ 'ਚ ਲੱਗਿਆ ਹੋਇਆ, ਉਸਨੇ ਮੈਨੂੰ ਔਡਰ ਦਿੱਤਾ ਸੀ ਇਹ ਬਣਾਉਣ ਦਾ। ਅੱਛਾ ਜੀ, ਇਹ ਉਹਦੇ ਵਾਸਤੇ ਬਣਾਇਆ ਮੈਨੇ ਧਰਮਿੰਦਰ ਜੀ ਲਈ, ਇਹ ਜੁੱਤੇ ਚੱਕਣਾ ਜ਼ਰਾ। ਹਾਂ ਮੈਂ ਚਾਹਾਂਗਾ ਕਿ ਪਲੀਜ਼ ਮੇਰੇ ਜਿਹੜਾ ਕਰੂ ਹੈ ਇੱਕ ਜੁੱਤੇ ਚੱਕ ਕੇ ਦਿਖਾਉਣ। ਇਹ ਪਹਿਲਾਂ ਤਾਂ ਮੈਂ ਇਸ ਜੁੱਤੇ ਨੂੰ ਸਲਾਮ ਕਰਦਾ ਕਿ ਇਹ ਉਸ ਪਰਸਨੈਲਿਟੀ ਨੇ ਪਾਉਣੇ ਨੇ, ਉਸ ਫਨਕਾਰ ਕਲਾਕਾਰ ਨੇ ਪਾਉਣੇ ਨੇ, ਧਰਮਿੰਦਰ ਜੀ ਨੇ ਜਿਹੜੇ ਸਾਡੇ ਲੈਜੈਂਡ ਨੇ ਸਾਡੇ ਇੰਡਸਟਰੀ ਦੇ। ਇਹ ਬੂਟ ਧਰਮਿੰਦਰ ਜੀ ਦੇ ਲਈ ਬਣੇ ਨੇ ਅਤੇ ਇਹ ਮੁਰਲੀ ਜੀ ਨੇ ਆਪਣੇ ਹੱਥਾਂ ਨਾਲ ਬਣਾਏ ਨੇ। ਅਸੀਂ ਕਿੰਨੇ ਭਾਗਾਂ ਵਾਲੇ ਹਾਂ ਕਿ ਸਾਡੇ ਕੋਲ ਉਹਨਾਂ ਦੇ ਕਦਮ ਨਹੀਂ ਤਾਂ ਘੱਟੋ ਘੱਟ ਉਹਨਾਂ ਦੇ ਕਦਮਾਂ 'ਚ ਪਾਉਣ ਵਾਲੇ ਜੁੱਤੇ ਬੂਟ ਹੀ ਸਾਡੇ ਹੱਥ 'ਚ ਹਨ। ਮੁਰਲੀ ਜੀ ਆਹ ਜਿਵੇਂ ਤੁਸੀਂ ਆਹ ਬਣਾਇਆ ਅਤੇ ਇਹ ਕਦ ਤੱਕ ਧਰਮਿੰਦਰ ਜੀ ਕੋਲ ਪਹੁੰਚ ਜਾਏਗਾ? ਇਹ ਉਹਦਾ ਭਾਈ ਨਹੀਂ ਆ ਰਿਹਾ ਮੇਰੇ ਕੋਲ, ਅੱਜ 4 ਮਹੀਨੇ ਹੋ ਗਏ ਮੈਨੂੰ ਮਕਾਨ ਬਣਾਉਂਦੇ ਬਣਾਉਂਦੇ, ਉਹ ਵੀ ਨਹੀਂ ਆ ਰਿਹਾ ਇੱਧਰ ਨੂੰ। ਜੇ ਤੁਸੀਂ ਕਹਿ ਦਿਓ ਤਾਂ ਅਸੀਂ ਧਰਮਿੰਦਰ ਜੀ ਨੂੰ ਕੋਰੀਅਰ ਕਰਾ ਦਈਏ। ਕਰਾ ਲਓ, ਸੱਚੀ ਦੱਸੋ, ਅਸੀਂ ਸੀਰੀਅਸਲੀ ਕਹਿ ਰਹੇ ਧਰਮਿੰਦਰ ਜੀ ਨੂੰ ਕੋਰੀਅਰ ਕਰਾ ਦਿੰਦੇ ਹਾਂ। ਕੋਰੀਅਰ ਕਰਾ ਲਓ ਹੈ ਨਾ, ਕਿਉਂਕਿ ਸਨੀ ਦਿਓਲ ਜੀ ਮੈਨੂੰ ਅੱਜ ਤੋਂ ਤਕਰੀਬਨ 1.5-2 ਮਹੀਨੇ ਪਹਿਲਾਂ ਮੁਲਾਕਾਤ ਉੱਥੇ ਹੋਈ ਸੀ ਜਲੰਧਰ ਦੇ ਵਿੱਚ, ਇੰਟਰਵਿਊ ਦੇਣ ਸਨੀ ਜੀ ਆਏ ਸੀ, ਸਨੀ ਦਿਓਲ ਜੀ। ਅਤੇ ਚਲੋ ਆਪਾਂ ਉਹ ਗੱਲ ਅੱਗੇ ਜਾਰੀ ਰੱਖਾਂਗੇ। ਅਤੇ ਆਹ ਬੂਟ ਜਿਹੜੇ ਧਰਮਿੰਦਰ ਜੀ ਲਈ ਬਣਾਏ ਨੇ, ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਬੂਟ ਤੁਸੀਂ ਆਪਣੇ ਹੱਥ ਨਾਲ ਬਣਾਏ ਨੇ, ਅਤੇ ਧਰਮਿੰਦਰ ਜੀ ਦਾ ਫੀਡਬੈਕ ਵੀ ਦੇਖਾਂਗੇ ਕਿ ਧਰਮਿੰਦਰ ਜੀ ਉਹਨਾਂ ਨੂੰ ਕਿਵੇਂ ਲੱਗਿਆ ਬੂਟ ਪਾ ਕੇ। ਅਤੇ ਉਹਨਾਂ ਦੇ ਭਰਾ ਨਾਲ ਸੰਪਰਕ ਨਹੀਂ ਹੋਇਆ? ਉਹ ਆਏ ਨਹੀਂ ਰਹੇ ਇੱਧਰ ਵਿਚਾਰਾ। ਅਤੇ ਉਹ ਪਟਿਆਲਾ ਸਟੇਟ ਬੈਂਕ, ਉਹ ਪਟਿਆਲਾ ਦੇ ਵਿੱਚ ਕੰਮ ਕਰਦੇ ਨੇ, ਅਤੇ ਉਹਨਾਂ ਦਾ ਕੰਟੈਕਟ ਨੰਬਰ ਨਹੀਂ ਹੈਗਾ ਤੁਹਾਡੇ ਕੋਲ ਕੋਈ ਕਿ ਉਹਨਾਂ ਨੂੰ ਸੰਪਰਕ ਕੀਤਾ ਜਾਵੇ? ਨਹੀਂ ਹੈ ਨੰਬਰ। ਧਰਮਿੰਦਰ ਜੀ ਦੇ ਉਹ ਸਕੇ ਭਰਾ ਨੇ? ਉਹਦੀ ਮਾਸੀ ਦਾ ਮੁੰਡਾ ਹੈ। ਅੱਛਾ, ਉਹਨਾਂ ਦੀ ਮਾਸੀ ਦੇ ਮੁੰਡੇ ਨੇ, ਠੀਕ ਹੈ ਠੀਕ ਹੈ। ਅਤੇ ਧਰਮਿੰਦਰ ਜੀ ਨੂੰ ਪਤਾ ਕਿ ਤੁਸੀਂ ਉਹਨਾਂ ਦੇ ਲਈ ਬੂਟ ਬਣਾ ਰਹੇ ਹੋ ਕਿ ਇਹ ਇੱਕ ਉਹਨਾਂ ਨੂੰ ਤੋਹਫਾ ਦੇਣਾ ਚਾਹੁੰਦੇ ਸੀ? ਮੈਂ ਉਹਨਾਂ ਨੂੰ ਤੋਹਫਾ ਹੀ ਦੇਣਾ ਚਾਹੁੰਦਾ ਸੀ। ਤੁਸੀਂ ਤੋਹਫਾ ਦੇਣਾ ਚਾਹੁੰਦੇ ਹੋ ਧਰਮਿੰਦਰ ਜੀ ਨੂੰ? ਅੱਛਾ ਅੱਛਾ, ਮੈਨੂੰ ਲੱਗਿਆ ਕਿ ਇਹ ਉਹਨਾਂ ਨੇ ਉਹਨਾਂ ਦੇ ਬ੍ਰਦਰ ਸ਼ਾਇਦ ਉਹਨਾਂ ਨੇ ਔਡਰ ਦਿੱਤਾ। ਔਡਰ ਉਹਨਾਂ ਨੇ ਕੀਤਾ ਸੀ, ਕਹਿੰਦੇ ਤੁਹਾਨੂੰ ਮਿਲਾ ਕੇ ਲਿਆਵਾਂਗਾ ਧਰਮਿੰਦਰ ਨਾਲ, ਅਤੇ ਜੁੱਤਾ ਦੇ ਕੇ ਆਉਣਾ ਤੁਸੀਂ ਆਪਣੇ ਹੱਥ ਨਾਲ। ਚਲੋ ਮੈਂ ਰਿਕੁਐਸਟ ਕਰਾਂਗਾ ਆਪਣੇ ਜਿਹੜੇ ਮੇਰੇ ਕਲਾਕਾਰ ਭਰਾ ਭੈਣ ਸਾਰੇ ਦੇਖ ਰਹੇ ਨੇ, ਆਹ ਜੁੱਤਾ ਇੱਕ ਹੋਰ ਪੀਸ ਪਿਆ ਜੀ, ਉਹ ਸਾਹਮਣੇ ਪਿਆ ਜੀ। ਹਾਂ ਹਾਂ, ਇੱਕ ਹੋਰ ਪਿਆ ਹੈਗਾ, ਮੈਂ ਤੁਹਾਨੂੰ ਦੱਸਾਂ ਇੱਕ ਕਿਹੜਾ ਸ਼ੂ ਕਹਿ ਰਹੇ ਜੀ? ਅੱਛਾ ਜੀ, ਅੱਛਾ ਅੱਛਾ, ਵਾਹ ਜੀ ਵਾਹ। ਇਹ ਦੇਖੋ ਇੱਕ ਹੋਰ ਸ਼ੂ ਹੈ, ਇਹਨੂੰ ਤੁਸੀਂ ਇੰਗਲਿਸ਼ ਕੀ ਬੋਲੇ? ਰੈਪਿਡ, ਖਰਗੋਸ਼ ਕੰਨ, ਖਰਗੋਸ਼ ਕੰਨ, ਵਾਹ ਜੀ ਵਾਹ ਵਾਹ ਵਾਹ। ਅੱਛਾ, ਇਹ ਨਾ ਤਾਂ ਜੁੱਤੀ ਲੱਗ ਰਹੀ ਹੈ ਅਤੇ ਨਾ ਇਹ ਬੂਟ ਲੱਗ ਰਿਹਾ, ਲੇਕਿਨ ਹੈ ਕੀ ਚੀਜ਼ ਹੈ? ਇਹ ਪਟਿਆਲੇ ਸ਼ਹਿਰ ਦੇ ਕਾਕੇ ਪਾਉਂਦੇ ਸੀ ਕਿਸੇ ਵਕਤ, ਅੱਜ ਤੋਂ 70 ਸਾਲ ਪੁਰਾਣਾ ਫੈਸ਼ਨ ਹੈ ਇਹ ਡਿਜ਼ਾਇਨ। ਵਾਹ ਜੀ ਵਾਹ। ਇੱਕ ਜੋੜਾ ਮੈਨੇ ਹਰਜੀਤ ਹਰਮਨ ਨੂੰ ਵੀ ਗਿਫਟ ਕੀਤਾ ਸੀ, ਉਰੇ ਪਾਸ਼ਾ ਵਿਭਾਗ 'ਚ ਗਾਣਾ ਗਾ ਰਿਹਾ ਸੀ, ਉਹ ਸਟੇਟ ਦੇ ਉੱਪਰ ਮੈਨੂੰ ਲੈ ਗਏ, ਜਦ ਮੈਂ ਜੁੱਤਾ ਦਿਖਾਇਆ ਉਹਦੇ ਭਾਈ ਨੂੰ, ਸਪੈਸ਼ਲ ਮੈਨੂੰ ਲੈ ਕੇ ਗਏ ਸਟੇਟ ਦੇ ਉੱਪਰ, ਜਦ ਜੁੱਤਾ ਦਿਖਾਇਆ ਉਹਨੇ ਪਬਲਿਕ ਨੂੰ ਇੰਨੀਆਂ ਤਾੜੀਆਂ ਵੱਜੀਆਂ, ਉਹਨੇ ਮੇਰੇ ਤਾਂ 2 ਵਾਰੀ ਤਾਂ ਪੈਰੀ ਹੱਥ ਲਾਏ, 2 ਵਾਰੀ ਗਲੇ ਮਿਲਿਆ, 4 ਵਾਰੀ ਘੱਟੋ ਘੱਟ ਉਸਨੇ ਮੇਰੇ ਨਾਲ ਹੱਥ ਮਿਲਾਇਆ, ਜੁੱਤਾ ਦੇਖ ਕੇ ਖੁਸ਼ ਹੋ ਗਿਆ ਬੰਦਾ ਉਹ। ਮੁਰਲੀ ਜੀ ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਮੇਰੀ ਵੀ ਦੇਖੋ ਇੰਨੀ ਉਮਰ ਨਿਕਲ ਗਈ, ਦੁਨੀਆ ਵੀ ਤੁਸੀਂ ਵੀ ਜਿਵੇਂ ਤੁਸੀਂ ਦੇਖੀ ਹੈ ਤਾਂ ਅਸੀਂ ਵੀ ਇੰਨੇ ਸ਼ਹਿਰਾਂ 'ਚ ਘੁੰਮੇ ਹਾਂ, ਪਰ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮੈਂ ਇਹ ਜਿਹੜਾ ਖਰਗੋਸ਼ ਦਾ ਕੰਨਾਂ ਵਾਲਾ ਹੈ ਨਾ ਇਹ ਜੁੱਤਾ ਦੇਖ ਰਿਹਾ ਹੈਗਾ ਪਹਿਲੀ ਵਾਰ, ਔਰ ਮੈਂ ਹੈਰਾਨ ਹਾਂ ਕਿ ਇਹ ਲੱਗਦਾ ਨਹੀਂ ਕਿ ਤੁਹਾਡੇ ਹੱਥ ਦਾ ਬਣਾਇਆ ਜੁੱਤਾ ਹੈ। ਇਹ ਮੈਂ ਆਪ ਬਣਾਇਆ ਜੀ, ਬਿਲਕੁਲ ਮੈਂ ਆਪ ਬਣਾਇਆ, ਨਾ ਤਾਂ ਇਹਦੀ ਮੇਰੇ ਕੋਲ ਕੋਈ ਫੋਟੋ ਸੀ, ਨਾ ਕੋਈ ਇਹਦਾ ਪੈਟਰਨ ਸੀ, ਸਿਰਫ ਦਿਮਾਗ ਦੇ ਅੰਦਰ ਡਿਜ਼ਾਇਨ ਸੀ। ਪਹਿਲੇ ਮੈਨੇ ਇਹਦੀ ਡਰਾਇੰਗ ਕੀਤੀ, ਉਸ ਤੋਂ ਬਾਅਦ ਇਹਦਾ ਪੈਟਰਨ ਕੱਟਿਆ, ਉਸ ਤੋਂ ਬਾਅਦ ਲੈਦਰ ਕੱਟਿਆ, ਸੀਤਿਆ, ਜੁੱਤਾ ਬਣ ਗਿਆ। ਇਹ ਕਿੰਨੇ ਨੰਬਰ ਦਾ ਜੁੱਤਾ ਹੈ? ਇਹ 7 ਨੰਬਰ ਦਾ ਜੀ। 7 ਨੰਬਰ ਦਾ ਹੈ, 7 ਨੰਬਰ ਦਾ ਵੈਸੇ ਮੈਨੂੰ ਵੀ ਆ ਜਾਏਗਾ। ਨਹੀਂ, ਦੇਖੋ ਇਹ ਕੋਈ ਵੀ ਕਲਾਕਾਰ ਹੀ ਬਹੁਤ ਵੱਡਾ ਫਨਕਾਰ ਹੀ ਪਾਊਗਾ, ਕਿਉਂਕਿ ਤੁਸੀਂ ਦੱਸਿਆ ਕਿ ਇਹ 70 ਸਾਲ ਪਹਿਲਾਂ ਇਹ ਬਹੁਤ ਜ਼ਿਆਦਾ ਇਹਦਾ ਟ੍ਰੈਂਡ ਚੱਲਦਾ ਸੀਗਾ, ਤੁਹਾਡੇ ਜਦੋਂ ਫਾਦਰ ਸਾਹਿਬ ਜਦੋਂ ਬਣਾਉਂਦੇ ਸੀਗੇ, ਲੋਕ ਆ ਕੇ ਕਹਿੰਦੇ ਸੀ ਮੇਰੇ ਪਿਤਾ ਜੀ ਨੂੰ ਕਿ ਮਾਸਟਰ ਉਹ ਜੁੱਤਾ ਬਣਾ ਜਿਹੜਾ ਵਕਤ ਫਿਲਮ 'ਚ ਰਾਜਕੁਮਾਰ ਨੇ ਪਾਇਆ। ਇਹ ਜੁੱਤਾ ਪਾਇਆ ਉਹਨਾਂ ਨੇ? ਨਹੀਂ, ਐਸਾ ਜੁੱਤਾ ਬਣਾਓ ਜਿਹੜਾ ਵਕਤ ਫਿਲਮ 'ਚ ਰਾਜਕੁਮਾਰ ਨੇ ਪਾਇਆ, ਅਵਾਰਾ ਫਿਲਮ 'ਚ ਰਾਜ ਕਪੂਰ ਨੇ ਪਾਇਆ।
हाँ मैनू पता है कि एक तो आड़े कोल एक बड़ी एक वड्डी शख्सियत भी आए सी जिन्होंने मेरे सामने उन्होंने ये नहीं पता सी कि मैं भी इंडस्ट्री तो हैगा ते तकरीबन साल डेढ़ की गल हो गई तो उन्होंने तुहाडे कोल एक दस्या सी कि एक तक वो कपूर दे फादर जतिंदर जी दी कि उन्होंने ये बूट पाया हैगा चिट्टे रंग का फिल्म दे विच ते मैनू ओह जो बूट बना के दिओ लेकिन मैं उन्होंने गल्लां सारे नोट कर रहा सी सरदार जी जी हाँ सरदार जी सी जयपुर तो आए सी ਹਾਂਜੀ ਜੈਪੁਰ ਤੋਂ ਆਏ ਸੀਗੇ ਉਹ ਵਕਤ ਫਿਲਮ ਦਾ ਜੁੱਤਾ ਕਹਿੰਦਾ ਰਾਜਕੁਮਾਰ ਨੇ ਜਿਹੜਾ ਪਾਇਆ ਉਹ ਬਣਾ ਕੇ ਦਿਓ ਮੈਂ ਬਣਾ ਕੇ ਦਿੱਤਾ ਵਾਈਟ ਕਲਰ ਦਾ ਜੁੱਤਾ ਉਹਨੂੰ ਸਫੈਦ ਕਲਰ ਬਿਲਕੁਲ ਉਹੀ ਸੇਮ ਡਿਜ਼ਾਈਨ ਨਹੀਂ ਜਿਹੜੇ ਸਰਦਾਰ ਜੀ ਸੀਗੇ ਤੁਸੀਂ ਉਹ ਕਹਿ ਰਹੇ ਸੀ ਕਿ ਉਹ ਕਹਿ ਰਹੇ ਸੀ ਕਿ ਮੈਨੂੰ ਜਤਿੰਦਰ ਜਿਹੜੇ ਏਕਤਾ ਕਪੂਰ ਦੇ ਫਾਦਰ ਨੇ ਉਹ ਚਿੱਟਾ ਬੂਟ ਉਹਨਾਂ ਨੇ ਕਿਸੇ ਫਿਲਮ ਦੇ ਵਿੱਚ ਪਾਇਆ ਹੋਇਆ ਅਤੇ ਉਹ ਫਿਲਮ ਦਾ ਕੋਈ ਫੋਟੋ ਖਿੱਚ ਕੇ ਲਿਆਏ ਸੀ ਤੁਹਾਡੇ ਕੋਲ ਵਕਤ ਫਿਲਮ 'ਚ ਰਾਜਕੁਮਾਰ ਨੇ ਪਾਇਆ ਸੀ ਅੱਛਾ ਜੀ ਉਹ ਜੁੱਤਾ ਅੱਛਾ ਜੀ ਕਈ ਇਹੋ ਜਿਹੇ ਹੋਰ ਵੀ ਆਉਂਦੇ ਨੇ ਤੁਹਾਡੇ ਕੋਲ ਕਿ ਅੱਜ ਉਹ ਫਿਲਮ ਦੇ ਵਿੱਚ ਉਹ ਕਲਾਕਾਰ ਨੂੰ ਪਾਇਆ ਦੇਖਿਆ ਉਹ ਦਿਖਾਓ ਸਾਨੂੰ ਉਹ ਜਿਹਾ ਜੁੱਤਾ ਬਣਾ ਕੇ ਦਿਓ ਨਹੀਂ ਅੱਜ ਕੱਲ੍ਹ ਤਾਂ ਡਿਜ਼ਾਇਨ ਹੀ ਬੜੇ ਆ ਗਏ ਜੀ ਅੱਜ ਕੱਲ੍ਹ ਤੁਹਾਨੂੰ ਕਿਸੇ ਵੱਡੀ ਕੰਪਨੀ ਨੇ ਨਹੀਂ ਕਿਹਾ ਕਿ ਆਓ ਸਾਡੇ ਕੋਲ ਬੈਠੋ ਕਿਉਂਕਿ ਤੁਸੀਂ ਇੰਨੇ ਅੱਛਾ ਡਿਜ਼ਾਇਨ ਕ੍ਰੀਏਟ ਕਰਦੇ ਹੋ ਇੰਨੀ ਤੁਹਾਡੇ ਦਿਮਾਗ 'ਚ ਕ੍ਰੀਏਟੀਵਿਟੀ ਹੈਗੀ ਹੈ ਤੁਹਾਨੂੰ ਕਦੀ ਕਿਸੇ ਕੰਪਨੀ ਨੇ ਔਫਰ ਨਹੀਂ ਕੀਤਾ ਨਾ ਜੀ ਮੈਨੂੰ ਆਪਣੇ ਹੱਥ ਨਾਲ ਬਣਾ ਕੇ ਹੀ ਖੁਸ਼ੀ ਮਿਲਦੀ ਹੈ ਆਪਣੇ ਹੱਥ ਨਾਲ ਬਣਾ ਕੇ ਵੇਚ ਦਿੰਦਾ ਉਹ ਹੀ ਵੇਚ ਦਿੰਦਾ ਅੱਛਾ ਇੱਥੇ ਵਿਕ ਜਾਂਦੇ ਨੇ ਅਤੇ ਲੋਕ ਪਹਿਲਾਂ ਔਡਰ ਦੇ ਜਾਂਦੇ ਨੇ ਤੁਹਾਨੂੰ ਜੁੱਤਿਆਂ ਦਾ ਔਡਰ ਦੇ ਜਾਂਦੇ ਨੇ ਅਤੇ ਇਹ ਵੀ ਮੈਨੂੰ ਪਤਾ ਕਿ ਬਹੁਤ ਵੱਡੇ ਵੱਡੇ ਸ਼ਖਸੀਅਤਾਂ ਨੇ ਜਿਹੜੇ ਤੁਹਾਡੇ ਤੋਂ ਬੂਟ ਅੱਜ ਦੀ ਡੇਟ ਦੇ ਵਿੱਚ ਵੀ ਬਾਹਰ ਬੂਟ ਮੰਗਵਾਉਂਦੀਆਂ ਨੇ ਹਾਂਜੀ ਆਉਂਦੇ ਲੋਕ ਅੱਜ ਵੀ ਆਉਂਦੇ ਬਹੁਤ ਲੋਕ ਆ ਅੱਜ ਵੀ ਪਾਉਂਦੇ ਆ ਜੁੱਤਾ ਮੇਰਾ ਹੱਥ ਦਾ ਬਣਿਆ ਹੋਇਆ ਅਤੇ ਅੱਛਾ ਅੱਖ ਤੁਸੀਂ ਹੁਣ ਜਿਵੇਂ 63 ਸਾਲ ਦੇ ਹੋ ਗਏ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਤੁਹਾਨੂੰ ਆਰਾਮ ਕਰਨਾ ਚਾਹੀਦਾ ਹੈ ਕਿਉਂਕਿ ਹੁਣ ਤੁਹਾਨੂੰ ਤੁਹਾਡੇ ਬੱਚੇ ਜਿਹੜਾ ਹੈ ਉਹ ਬੈਂਕ ਦੇ ਵਿੱਚ ਨੇ ਉਹ ਕਮਾਉਣ ਲੱਗ ਗਏ ਨੇ ਅਤੇ ਤੁਸੀਂ ਹੁਣ ਆਰਾਮ ਕਰੋ ਕਿਉਂਕਿ ਤੁਹਾਡੀ ਕਲਾ ਜਿੰਨੀ ਹੈ ਲੋਕਾਂ ਨੇ ਬਹੁਤ ਦੇਖ ਲਈ ਹੈ ਹੁਣ ਦੁਨੀਆ ਤੁਹਾਡੀ ਸਿਰਫ ਕਲਾ ਨੂੰ ਹੀ ਦੇਖੇ ਕਿਉਂਕਿ ਤੁਸੀਂ ਬਹੁਤ ਮਿਹਨਤ ਕੀਤੀ ਹੈਗੀ ਵਿਹਲਾ ਮੈਂ ਬੈਠ ਹੀ ਨਹੀਂ ਸਕਦਾ ਮਨ ਨੂੰ ਸੰਤੁਸ਼ਟੀ ਨਹੀਂ ਮਿਲਦੀ ਜਦ ਤੱਕ ਮੈਂ ਆਪਣਾ ਹੱਥ ਨਾਲ ਕੰਮ ਨਾ ਕਰਾਂ ਅੱਛਾ ਜੀ ਹਾਂਜੀ ਮੈਂ ਦੇਖਿਆ ਤੁਹਾਡੇ ਜਿਵੇਂ ਅਸੀਂ ਚੈਨਲ 'ਤੇ ਦਿਖਾਵਾਂਗੇ ਬੜੇ ਪੁਰਾਣੀ ਪੁਰਾਣੇ ਵੱਡੇ ਵੱਡੇ ਨਿਊਜ਼ ਪੇਪਰ ਵੱਡੇ ਵੱਡੇ ਚੈਨਲ ਤੁਹਾਡੀ ਇੰਟਰਵਿਊ ਲੈ ਚੁੱਕੇ ਨੇ ਤੁਹਾਡੇ 'ਤੇ ਬਾਇਓਗ੍ਰਾਫੀ ਬਣਾ ਚੁੱਕੇ ਨੇ ਇੱਥੋਂ ਤੱਕ ਕਿ ਮੈਂ ਵੀ ਬਣਾ ਚੁੱਕਿਆ ਹੈਗਾ ਠੀਕ ਹੈ ਜੀ ਅੱਛਾ ਉਸ ਤੋਂ ਬਾਅਦ ਤੁਹਾਨੂੰ ਕਿਸੇ ਨੇ ਅਪਰੋਚ ਕੀਤਾ ਕਿਸੇ ਨੇ ਨਹੀਂ ਪੁੱਛਿਆ ਜੀ ਕਿਸੇ ਨੇ ਨਹੀਂ ਪੁੱਛਿਆ ਮੈਂ ਰਿਕੁਐਸਟ ਕਰਾਂਗਾ ਜਿਹੜੇ ਮੇਰੇ ਔਡੀਅੰਸ ਨੇ ਅਤੇ ਮੈਂ ਚੈਨਲ ਪੰਜਾਬ 9 ਦੇ ਜਿਹੜੇ ਸਾਡੇ CEO ਸਾਹਿਬ ਨੇ ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿਰਪਾ ਕਰਕੇ ਇਹ ਇੰਡਸਟਰੀ ਦੇ ਹਰ ਉਸ ਸ਼ਖਸ ਤੱਕ ਇੰਟਰਵਿਊ ਪਹੁੰਚਾਈ ਜਾਵੇ ਤਾਂ ਕਿ ਇਹਨਾਂ ਦੀ ਕਲਾ ਦਾ ਜਿਹੜਾ ਮੁੱਲ ਹੈ ਉਹ ਪਵੇ ਅਤੇ ਇਹਨਾਂ ਨੂੰ ਕਿਸੇ ਅੱਛੀ ਕੰਪਨੀ ਤੋਂ ਜਾਂ ਔਫਰ ਆਉਣ ਇਹ ਕਹਿੰਦੇ ਨੇ ਕਿ ਮੈਂ ਕਿਸੇ ਕੰਪਨੀ ਨਾਲ ਕੰਮ ਨਹੀਂ ਕਰਨਾ ਚਾਹੁੰਦਾ ਮੈਂ ਖੁਦ ਆਪਣੇ ਹੱਥ ਦਾ ਬਣਾਉਣਾ ਚਾਹੁੰਦਾ ਲੇਕਿਨ ਅਸੀਂ ਐਟਲੀਸਟ ਇਹ ਚਾਹੁੰਦੇ ਹਾਂ ਕਿ ਲੋਕ ਇੱਧਰ ਆਉਣ ਅਤੇ ਇਹਨਾਂ ਦੇ ਕਲਾ ਦੇਖਣ ਅਤੇ ਇਹਨਾਂ ਦੇ ਬਣਾਏ ਹੋਏ ਜੁੱਤੇ ਪਾਉਣ ਅੱਜ ਜਦੋਂ ਮੈਂ ਸਵੇਰੇ ਆਇਆ ਅਤੇ ਮੈਂ ਪੁੱਛਿਆ ਸੀਗਾ ਕਿ ਇਹ ਕਿੱਥੋਂ ਆਏ ਨੇ ਅਤੇ ਮੁਰਲੀ ਜੀ ਨੇ ਦੱਸਿਆ ਚਾਈਨਾ ਤੋਂ ਮੰਗਵਾਏ ਗਏ ਨੇ ਤਾਂ ਮੈਨੇ ਕਿਹਾ ਕਿ ਇਹ ਜਦੋਂ ਬੰਦਾ ਪੈਰ ਪਾਏਗਾ ਤਾਂ ਉਹਦੇ ਪੈਰ ਛਿੱਲੇ ਜਾਣਗੇ ਕਹਿੰਦੇ ਨਹੀਂ ਮੈਂ ਇਹਦੇ ਅੰਦਰ ਵੀ ਚਮੜਾ ਲਾਇਆ ਹੋਇਆ ਬੜੀ ਇੱਕ ਵਧੀਆ ਗੱਲ ਦੱਸੀ ਹੈ ਔਰ ਇਹਨਾਂ ਨੇ ਦੱਸਿਆ ਸੀਗਾ ਕਿ ਮੈਂ ਇਸ ਤਰ੍ਹਾਂ ਦਾ ਲਗਾਇਆ ਔਰ ਘੱਟੋ ਇਹਦਾ ਵੇਟ ਕਿੰਨਾ ਹੋਣਾ ਮੇਰੇ ਖਿਆਲ ਦੇਖੋ ਜੀ ਫਰਮੇ ਸਮੇਤ ਹੈ ਨਾ ਇਸ ਵਕਤ ਜਦੋਂ ਫਰਮੇ 'ਚ ਨਿਕਲੇਗਾ ਘੱਟੋ ਘੱਟ 200 ਗ੍ਰਾਮ ਦਾ ਹੋਏਗਾ ਨਹੀਂ ਹੁਣ ਤਾਂ ਮੈਂ ਫਰਮੇ ਸਮੇਤ ਹੀ ਦੱਸ ਰਿਹਾ ਮਤਲਬ ਕਿ ਪੁੱਛ ਰਿਹਾ ਕਿੰਨਾ ਹੈ ਵੇਟ ਘੱਟੋ ਘੱਟ 2-3 ਕਿਲੋ ਦਾ ਨਹੀਂ ਜੀ ਨਹੀਂ ਕਿਲੋ ਦਾ ਹੋਏਗਾ ਕਿਲੋ ਦਾ ਹੋਏਗਾ ਸ਼ਾਇਦ ਮੈਂ ਇੰਨਾ ਭਾਰੀ ਕਦੀ ਜੁੱਤਾ ਚੱਕਿਆ ਨਹੀਂ ਨਾ ਹੋਣਾ ਫਰਮੇ ਸਮੇਤ ਤਾਂ ਮੈਨੂੰ ਵੱਧ ਲੱਗ ਰਿਹਾ ਹੈ ਨਾ ਇੱਕ ਇਹ ਚੁੱਭ ਰਹੇ ਨੇ ਜਿਹੜੇ ਤੁਸੀਂ ਸਟੱਡ ਕਹਿ ਰਹੇ ਹੋ ਸਟੱਡ ਕਹਿ ਰਹੇ ਚੁੱਭ ਰਹੇ ਨੇ ਠੀਕ ਹੈ ਇਹ ਤੁਸੀਂ ਬਣਾਇਆ ਕਿ ਇੱਕ ਹੈ ਨਾ ਕੰਨ ਵਾਲੇ ਅਤੇ ਇਹ ਤੁਸੀਂ ਧਰਮਿੰਦਰ ਜੀ ਲਈ ਬਣਾਏ ਨੇ ਜਿਹੜੇ ਕਿ ਅਸੀਂ ਚਾਹੁੰਦੇ ਹਾਂ ਬਹੁਤ ਹੀ ਜਲਦ ਅਸੀਂ ਕੋਰੀਅਰ ਕਰਾ ਕੇ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਅਤੇ ਬਾਕੀ ਹੁਣ ਤੁਸੀਂ ਆਪਣੀ ਲਾਈਫ ਜਿਹੜੀ ਹੈ ਉਹਦੇ ਬਾਰੇ ਸਾਨੂੰ ਦੱਸੋ ਕਿ ਇਹ ਤੁਸੀਂ ਹੁਣ ਜਿਹੜਾ ਇੱਕ ਘਰ ਬਣਾਇਆ ਹੈਗਾ ਠੀਕ ਹੈ ਤੁਸੀਂ ਦੱਸਿਆ ਕਿ ਘਰ ਬਣਾਉਣ ਵੇਲੇ ਤੁਹਾਡਾ ਕਾਫੀ ਨੁਕਸਾਨ ਹੋ ਗਿਆ ਤੁਹਾਡਾ ਕਾਫੀ ਜਿਹੜਾ ਮਟੀਰੀਅਲ ਸੀ ਉਹ ਡੁੱਬ ਗਿਆ ਪਾਣੀ ਦੇ ਵਿੱਚ ਜਿਹੜਾ ਤੁਹਾਡਾ ਚਮੜਾ ਸੀ ਕੁਛ ਬਚ ਗਿਆ ਕੁਛ ਡੁੱਬ ਗਿਆ ਬਹੁਤ ਸਾਰੇ 100-150 ਜੋੜੀ ਬੂਟ ਖਰਾਬ ਹੋ ਗਏ ਮੇਰੇ ਲੈਦਰ ਵੀ ਖਰਾਬ ਹੋ ਗਿਆ ਬਹੁਤ ਨੁਕਸਾਨ ਹੋਇਆ ਮੇਰਾ ਤੁਹਾਨੂੰ ਨਾ ਕਈ ਨੁਮਾਇਸ਼ ਵਾਲਿਆਂ ਨੇ ਤੁਹਾਨੂੰ ਅਪਰੋਚ ਕੀਤੀ ਸੀਗੀ ਕਿ ਤੁਸੀਂ ਸਾਡੇ ਆ ਕੇ ਇੱਥੇ ਨੁਮਾਇਸ਼ ਲਗਾਓ ਨਹੀਂ ਇਹ ਨੌਰਥ ਜੋਨ ਵਾਲਿਆਂ ਨੇ ਕਿਹਾ ਸੀ ਮੈਨੂੰ ਸ਼ੀਸ਼ ਹਾਂਜੀ NZCC ਨੇ ਕਰਿਆ ਸੀ ਤੁਹਾਨੂੰ ਅਪਰੋਚ ਕੀਤਾ ਸੀ ਕਿ ਤੁਸੀਂ ਸਾਡੇ ਆਓ ਇੱਥੇ ਪ੍ਰਦਰਸ਼ਨੀ ਲਗਾਓ ਨਾ ਉਹ ਕਹਿੰਦੇ ਮਿਊਜ਼ੀਅਮ 'ਚ ਰਖਵਾਓ
ਆਪਣੀ ਨਿੱਕੀਆਂ ਜੁੱਤੀਆਂ। ਮੈਂ ਕਿਹਾ ਇਸ ਤਰ੍ਹਾਂ ਨਹੀਂ ਰਖਾਂਦਾ ਜਦ ਤੱਕ ਮੇਰਾ ਨਾਮ ਲਿਮਕਾ ਬੁੱਕ ਆਫ ਰਿਕਾਰਡ 'ਚ ਦਰਜ ਨਹੀਂ ਹੁੰਦਾ, ਨਹੀਂ ਤਾਂ ਮੈਂ ਸਾਰੇ ਹਿੰਦੁਸਤਾਨ ਦੇ ਜਿੰਨੇ ਮਿਊਜ਼ੀਅਮ ਸਭ 'ਚ ਰਖਾ ਸਕਦਾ। ਮੇਰਾ ਨਾਮ ਲਿਮਕਾ ਬੁੱਕ ਆਫ ਰਿਕਾਰਡ 'ਚ ਦਾ ਨਾਮ ਦਰਜ ਹੋਣਾ ਚਾਹੀਦਾ। ਕੀ ਕਿਸੇ ਬੰਦੇ ਨੇ ਲਿਮਕਾ ਬੁੱਕ ਆਫ ਵਰਲਡ ਰਿਕਾਰਡ 'ਚ ਗੱਲ ਕੀਤੀ ਇਸ ਬਾਰੇ? ਨਾ ਜੀ, ਕਿਸੇ ਨੇ ਕੀਤੀ। ਅਖਬਾਰ ਵਾਲੇ ਬਹੁਤ ਆਏ ਮੇਰੇ ਕੋਲ, ਟੀ ਵੀ ਵਾਲੇ ਬਹੁਤ ਆਏ, ਮਗਰ ਲਿਮਕਾ ਬੁੱਕ ਵਾਲੇ ਵੀ ਨਹੀਂ, ਉਹਨਾਂ ਨੇ ਕਦੀ ਗੱਲ ਪੁੱਛੀ ਮੇਰੀ। ਲੋਕ ਆਉਂਦੇ ਨੇ ਬਾਹਰੋਂ ਦੇਖਣ ਕਿ ਅਸੀਂ ਦੇਖੀਏ ਕਿ ਜਾਂ ਕਿਸੇ ਹੋਰ ਨੂੰ ਲੈ ਕੇ ਕਿ ਅਸੀਂ ਦੇਖੀਏ ਮੁਰਲੀ ਜੀ ਤੁਹਾਡਾ ਨਾਮ ਅਸੀਂ ਟੀ ਵੀ 'ਚ ਸੁਣਿਆ ਸੀ, ਅਸੀਂ ਬੂਟ ਦੇਖਣੇ ਆ। ਬਿਲਕੁਲ ਆਉਂਦੇ ਆ, ਆਗਰਾ ਤੋਂ ਆਉਂਦੇ ਆ, ਬੋਂਬੇ ਤੋਂ ਆਉਂਦੇ ਆ, ਦਿੱਲੀ ਤੋਂ ਆਉਂਦੇ ਆ, ਮਦਰਾਸ ਤੋਂ ਆਉਂਦੇ ਆ, ਜਦੋਂ ਵੀ ਪਟਿਆਲਾ ਆਉਂਦੇ ਆ ਉਹ ਇਸ ਕੰਮ ਨੂੰ ਕਰਨ ਵਾਲੇ, ਉਹ ਸਪੈਸ਼ਲ ਮੇਰੇ ਕੋਲ ਆਉਂਦੇ ਦੇਖਣ ਵਾਸਤੇ। ਉਹਨਾਂ ਨੂੰ ਆਪਣੀ ਅੱਖਾਂ 'ਤੇ ਯਕੀਨ ਨਹੀਂ ਹੁੰਦਾ ਜਦੋਂ ਅਖਬਾਰ 'ਚ ਦੇਖਦੇ ਆ, ਟੀ ਵੀ 'ਚ ਦੇਖਦੇ ਆ, ਜਦੋਂ ਆਪਣੇ ਹੱਥ 'ਚ ਲੈ ਕੇ ਦੇਖਦੇ ਫਿਰ ਉਹ ਸੋਚਦੇ ਆ ਕਿਸ ਤਰ੍ਹਾਂ ਬਣਾਤੀਆਂ। ਮੈਂ ਚਾਹਾਂਗਾ ਕਿਉਂਕਿ ਮੇਰੇ ਜਿਹੜੇ ਕਰੂ ਖੜ੍ਹੇ ਨੇ ਕੈਮਰੇ ਦੇ ਪਿੱਛੇ, ਮੈਂ ਚਾਹਾਂਗਾ ਕਿਰਪਾ ਕਰਕੇ ਮੈਨੂੰ ਉਹ ਜਿਹੜੇ ਛੋਟੇ ਸ਼ੂ ਨੇ ਬਣਾਏ ਹੋਏ ਨੇ ਇਹ ਦਿਖਾਓ ਪਲੀਜ਼, ਜਿਹੜੀ ਇਹਨਾਂ ਦੀ ਅਤੇ ਇੱਕ ਹੋਰ ਪਏ ਹੈ। ਮੁਰਲੀ ਜੀ ਤੁਸੀਂ ਬੈਠੋ। ਹਾਂਜੀ ਹਾਂ ਹਾਂ, ਮੈਂ ਹੱਥ 'ਚ ਐਵੇਂ ਦਿਖਾਉਣਾ ਚਾਹਾਂਗਾ। ਆਹ ਦੇਖੋ, ਜਿਵੇਂ ਇੱਕ ਹੀਰਾ ਜੜ ਕੇ ਰੱਖਿਆ ਹੁੰਦਾ ਹੈ ਅਤੇ ਇਵੇਂ ਰੱਖਿਆ ਹੋਇਆ, ਆਹ ਦੇਖੋ। ਔਰ ਇਸਦੀ ਕਲਾ ਦੀ ਕੀਮਤ ਜ਼ਰੂਰ ਪਏਗੀ, ਮੁੱਲ ਜ਼ਰੂਰ ਪਏਗਾ, ਵਕਤ ਦੇ ਨਾਲ ਹੀ ਸਭ ਕੁਛ ਮਿਲਦਾ ਹੈ। ਆਹ ਦੇਖੋ, ਹੁਣ ਮੈਂ ਦਿਖਾਉਣਾ ਚਾਹਾਂਗਾ। ਵਾਹ ਜੀ ਵਾਹ, ਆਹ ਦੇਖ ਸਕਦੇ ਹੋ। ਅਸੀਂ ਲੋਕ ਨਖਰੇ ਕਰਦੇ ਹਾਂ ਕਿ ਸਾਡਾ 5 ਨੰਬਰ ਦਾ ਜੁੱਤਾ ਜਾਂ 7 ਨੰਬਰ ਦਾ ਜੁੱਤਾ, ਉਹ ਵੀ ਛੋਟਾ ਜਾਂ ਵੱਡਾ, ਉਹਦੇ ਵੀ ਰੰਗ ਸੋਹਣੇ ਨਹੀਂ। ਕੁਦਰਤ ਦਾ ਕਰਿਸ਼ਮਾ ਦੇਖੋ, ਆ ਇੱਕ ਬਿੰਦੀ ਇੱਕ ਚੋਲ ਦੇ ਦਾਣੇ ਜਿੰਨੇ ਆ ਬੂਟ ਬਣੇ ਪਏ ਨੇ। ਸ਼ਾਇਦ ਜੇ ਮੈਂ ਉਂਗਲ ਲਗਾਵਾਂ ਤਾਂ ਇਹ ਬੂਟ ਉੱਥੋਂ ਉਖੜ ਜਾਏਗਾ। ਇੰਨੇ ਗੁਲਾਬ ਦੇ ਵਰਗੇ, ਗੁਲਾਬ ਦੇ ਫੁੱਲਾਂ ਵਰਗੇ ਬੂਟ ਨੇ ਕਿ ਮੇਰਾ ਦਿਲ ਕਰ ਰਿਹਾ ਕਿ ਇਹਨਾਂ ਨੂੰ ਮੈਂ ਚੁੰਮਾਂ, ਇਹਨਾਂ ਦੀ ਰਿਸਪੈਕਟ ਕਰਦਾ, ਇਹਨਾਂ ਦੀ ਕਦਰ ਕਰਦਾ। ਹੁਣ ਮੈਂ ਦਿਖਾਉਣਾ ਚਾਹਾਂਗਾ ਕਿ ਮੇਰੇ ਕੈਮਰਾਮੈਨ ਹਨ ਉਹ ਜੋ ਇਸ 'ਤੇ ਪਲੀਜ਼ ਫੋਕਸ ਕਰਨ। ਉਹ ਬੂਟ ਨੇ ਜਿਹੜੇ ਮੁਰਲੀ ਜੀ ਨੇ ਆਪਣੀ ਪੂਰੀ 63 ਸਾਲ ਦੀ ਉਮਰ 'ਚ, ਘੱਟੋ ਘੱਟ ਤੁਸੀਂ ਇਸ ਲਾਈਨ ਦੇ ਵਿੱਚ 50 ਸਾਲ ਤਾਂ ਹੋ ਗਏ ਹੋਣੇ, 45-50 ਸਾਲ, 50 ਸਾਲ ਹੋ ਗਏ ਕੰਮ ਕਰਦੇ ਨੇ। ਇਹ ਸਾਰੀ 2001 'ਚ ਬਣਾਈ ਅਸੀਂ, ਸੰਨ 2001 ਤੋਂ ਲੈ ਕੇ ਹੁਣ ਤੱਕ 18 ਸਾਲਾਂ ਦੇ ਦਰਮਿਆਨ ਮੁਰਲੀ ਜੀ ਨੇ ਆਪਣੀ ਇਹ ਕਲਾ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ ਅਤੇ ਬਹੁਤ ਹੀ ਵਧੀਆ ਚੀਜ਼ ਹੈ। ਅਤੇ ਮੁਰਲੀ ਜੀ ਅਸੀਂ ਚਾਹਵਾਂਗੇ ਕਿ ਵਾਹ ਜੀ ਵਾਹ, ਇੱਕ ਇਹ ਸ਼ੂ ਦੇਖੋ ਕਿੰਨਾ ਪਿਆਰਾ ਸ਼ੂ ਹੈ ਇਹ ਤਾਂ ਜੀ। ਮੁਰਲੀ ਜੀ ਤੁਸੀਂ ਅੱਜ ਤੋਂ 10 ਸਾਲ ਪਹਿਲਾਂ ਉਹ ਚੀਜ਼ਾਂ ਬਣਾ ਲਈ ਸੀ ਜਿਹਨੂੰ ਅਸੀਂ ਕਹਿੰਦੇ ਹਾਂ ਜੀ ਹੁਣ ਫਲੈਟ ਸ਼ੂ, ਜਾਂ ਇਹਨੂੰ ਕੀ ਕਹਿੰਦੇ ਨੇ, ਕਿਹੜਾ ਬੂਟ ਕਹਿੰਦੇ ਨੇ? ਜੰਗਲੀ ਸ਼ੂ ਕੀ ਕਹਿੰਦੇ ਜੀ? ਟੁਰਲੁਕ, ਟੁਰਮਕ। ਵਾਹ ਜੀ ਵਾਹ, ਕਿਆ ਬਾਤ ਹੈ। ਦੇਖੋ ਅਸੀਂ ਜੇ ਇੰਨਾ ਪੜ੍ਹੇ ਲਿਖੇ ਹਾਂ, ਸਾਨੂੰ ਇਸ ਬਾਰੇ ਵੀ ਨੌਲੇਜ ਨਹੀਂ ਹੈਗੀ, ਲੇਕਿਨ ਹਾਂਜੀ ਠੀਕ ਹੈ, ਬੈਠੋ ਜੀ ਆਓ। ਇਸ ਨੂੰ ਤੁਸੀਂ ਫਰੇਮ ਕਹਿੰਦੇ ਹੋ, ਕੀ ਕਹਿੰਦੇ ਹੋ? ਫਰੇਮ ਹੀ ਕਹਿੰਦੇ, ਠੀਕ ਹੈ ਜੀ। ਮੈਂ ਦੱਸਣਾ ਚਾਹਾਂਗਾ, ਮੁਰਲੀ ਜੀ ਇਹ ਦਿਖਾ ਰਹੇ ਨੇ, ਮੁਰਲੀ ਜੀ ਲੈ ਕੇ ਆਏ ਨੇ, ਇਹ ਫਰੇਮ ਹੁੰਦਾ ਅਤੇ ਪੰਜਾਬੀ 'ਚ ਕੀ ਕਹਿੰਦੇ ਨੇ? ਕਲਬੂਤ, ਕਲਬੂਤ। ਓਕੇ, ਇਸਦੇ ਨਾਲ ਇਹ ਬੂਟ ਬਣਾਉਣ ਤੋਂ ਪਹਿਲਾਂ ਇਹ ਬਣਾਉਣਾ ਪੈਂਦਾ। ਵਾਹ ਜੀ, ਆਹ ਦੇਖੋ ਕਿੰਨੀ ਬਾਰੀਕੀ ਨਾਲ ਅਤੇ ਕਿੰਨੀ ਸਫਾਈ ਨਾਲ ਬਣਾਇਆ ਪਿਆ। ਇਹ ਬਣਾ ਕੇ ਉਸ ਤੋਂ ਬਾਅਦ ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਇੱਕ ਅਸਲੀ ਇਨਸਾਨ ਦੇ ਬੂਟ ਹੁੰਦੇ ਨੇ, ਇੱਥੋਂ ਤੱਕ ਕਿ ਇਹਨਾਂ ਦੇ ਵਿੱਚ ਫੀਤੇ ਕਹਿੰਦੇ ਹੋ ਤੁਸੀਂ ਪੰਜਾਬੀ 'ਚ, ਫੀਤੇ, ਲੇਸਿਸ ਕੀ ਕਹਿੰਦੇ ਇਹਨੂੰ, ਹੈ ਡਰਬੀ ਸ਼ੂ ਦੇ ਵਿੱਚ ਆਹ ਜਿਹੜੇ ਤੁਸੀਂ ਧਾਗੇ ਪਾਏ ਹੋਏ ਨੇ, ਲੈਸ। ਵਾਹ ਜੀ ਵਾਹ, ਸਭ ਕੁਛ ਪਾਇਆ ਹੋਇਆ ਤਾਂ ਕਿ ਜੇ ਕੋਈ ਜ਼ਿੰਦਗੀ ਦੇ ਵਿੱਚ ਇਹਨਾਂ ਕੋਈ ਇਨਸਾਨ ਦਾ ਬੱਚਾ ਵੀ ਹੋਵੇ ਨਾ, ਅਤੇ ਬੱਚਾ ਛੋਟਾ ਜਿਹਾ ਉਹ ਵੀ ਇਹ ਬੂਟ ਪਾ ਲਵੇ। ਇੰਨਾ ਪਿਆਰਾ ਬੂਟ ਬਣਾਇਆ ਹੋਇਆ,
एक जोड़ा होर पे मेरे को आ देख सकते हो तुसी काले रंग का जोड़ा जोड़ा नहीं है काले रंग का बूट है इहदा दूजा पीस पिया होना तो इस नूं की कहिंदे आ जी इस नूं लोफर शू कहिंदे इलास्टिक वाला वाह जी वाह लोफर शू ये जड़ा उपर ये खड़ा हो पे इस करके लोफर है जी ये लोफर शू गुरगाबी नूं कहिंदे अच्छा अच्छा जी लोफर शू कहिंदे अच्छा जी ठीक है जी तो शू दी किन्नियां किस्मां होंदियां ने जिवें लोफर शू दस्या तुसी होर दस्या एक तुसी ए दस्या इहदा की दस्या सी तुसी जंगली शू है ना जंगली शू मेरे ख्याल अज की डेट के साड़ी जिहड़ी यंग जनरेशन है उन्होंने नहीं पता होना कि इसनूं जंगली शू भी कहा जाता है जिहड़ा तुसी टुरमुक नाम लिया है वह सानू भी नहीं पता और शायद मैं 99.99% लोगों अजे नहीं पता कि इसनूं आ चीज़ नाल जाणिया जाता है होर किन्ने तरह के बूट होंदे ने ਜੀ ਆਕਸਫੋਰਡ ਹੈ ਬਰੋਕ ਸ਼ੂ ਹੈ ਡਰਬੀ ਸ਼ੂ ਹੈ ਲੋਫਰ ਸ਼ੂ ਹੈ ਜਲਸਾ ਹੈ ਇਹ ਸਾਰੇ ਬੂਟਾਂ ਦੇ ਨਾਮ ਨੇ ਕਿ ਜਲਸਾ ਇੱਕ ਜੁੱਤੀ ਆਉਂਦੀ ਹੈ ਜੁੱਤੀ ਹੈ ਜਲਸਾ ਪੰਜਾਬੀ ਜੁੱਤੀ ਤਰ੍ਹਾਂ ਹੁੰਦਾ ਵੀ ਜਲਸਾ ਕਹਿੰਦੇ ਉਸ ਤੁਸੀਂ ਉਹ ਵੀ ਬਣਾਉਂਦੇ ਰਹੇ ਹਾਂਜੀ ਬਣਾਉਂਦਾ ਉਹ ਆਰਡਰ 'ਤੇ ਬਣਾਉਂਦਾ ਮੈਂ ਅੱਛਾ ਕਈ ਵਾਰ ਤੁਹਾਨੂੰ ਘਰਦਿਆਂ ਨੇ ਇਹ ਨਹੀਂ ਕਿਹਾ ਕਿ ਪਾਪਾ ਹੁਣ ਜ਼ਿਆਦਾ ਉਮਰ ਹੋ ਗਈ ਹੁਣ ਤੁਸੀਂ ਸਿਰਫ ਰੈਸਟ ਕਰੋ ਹੁਣ ਤੁਸੀਂ ਕੰਮ ਨਹੀਂ ਕਰਨਾ ਨਹੀਂ ਕਦੀ ਨਹੀਂ ਕਹਿੰਦੇ ਉਹ ਮੇਰਾ ਆਪਣਾ ਦਿਲ ਨਹੀਂ ਕਰਦਾ ਵਿਹਲੇ ਬੈਠਣ ਨੂੰ ਅਤੇ ਜਿਵੇਂ ਤੁਸੀਂ ਮੈਨੂੰ ਦੱਸਿਆ ਸੀ ਤੁਸੀਂ ਇਹ ਸਮਾਨ ਜਿਹੜਾ ਆਉਂਦਾ ਹੈ ਇਹ ਬਾਹਰੋਂ ਤੁਸੀਂ ਆਪ ਖੁਦ ਲੈ ਕੇ ਆਉਂਦੇ ਹੋ ਖੁਦ ਲੈ ਕੇ ਆਉਂਦਾ ਅੰਬਾਲਾ ਕੈਂਟ ਤੋਂ ਇਹ ਜਿੰਨੇ ਵੀ ਲੈਦਰ ਹੈ ਚਮੜੇ ਆ ਮੇਰੇ ਕੋਲ ਸਭ ਇਹ ਮਦਰਾਸ ਦੇ ਹੈ ਅੱਛਾ ਔਰ ਪਿਓਰ ਲੈਦਰ ਹੈ ਜੈਨੂਅਨ ਲੈਦਰ ਹੈ ਅੱਛਾ ਜੀ ਅੱਜ ਕੱਲ੍ਹ ਜਿਵੇਂ ਡੁਪਲੀਕੇਸੀ ਚੱਲ ਰਹੀ ਹੈ ਚਾਈਨਾ ਦਾ ਸਮਾਨ ਇੰਨਾ ਆ ਰਿਹਾ ਹੈਗਾ ਕੀ ਲੈਦਰ ਦੇ ਵਿੱਚ ਵੀ ਡੁਪਲੀਕੇਸੀ ਆਉਂਦੀ ਹੈ ਰੈਕਸੀਨ ਆਉਂਦਾ ਹੈ ਨਾ ਰੈਕਸੀਨ ਆਉਂਦਾ ਅੱਜ ਕੱਲ੍ਹ ਰੈਕਸੀਨ ਹੀ ਚੱਲ ਰਿਹਾ ਉਸਦੀ ਇੱਕ ਪਹਿਚਾਣ ਤੁਸੀਂ ਕਰ ਸਕਦੇ ਹੋ ਇੱਕ ਆਮ ਵਿਅਕਤੀ ਨਹੀਂ ਕਰ ਸਕਦਾ ਲੈਦਰ ਦੀ ਇੱਕ ਅਸਲੀ ਪਹਿਚਾਣ ਕੀ ਹੈ ਲੈਦਰ ਦੀ ਲੈਦਰ ਤਾਂ ਲੈਦਰ ਹੀ ਆਉਂਦਾ ਚਮੜਾ ਕਹਿੰਦੇ ਜਿਸ ਨੂੰ ਅਤੇ ਉਸਦੀ ਪਹਿਚਾਣ ਕੀ ਹੈ ਉਹ ਡੁਪਲੀਕੇਟ ਹੈ ਜਾਂ ਓਰੀਜਨਲ ਉਹਦੇ 'ਚ ਵੀ ਡੁਪਲੀਕੇਸੀ ਆਉਂਦੀ ਹੈ ਨਹੀਂ ਉਸ 'ਚ ਲੈਦਰ 'ਚ ਲੈਦਰ ਹੀ ਹੋਏਗਾ ਉਹ ਅੱਛਾ ਜਿਹੜਾ ਲੈਦਰ ਉਹ ਲੈਦਰ ਹੀ ਹੋਏਗਾ ਨਹੀਂ ਜਿਵੇਂ ਆਪਾਂ ਕਰੀਏ ਦਿੱਲੀ ਦੇ ਕੋਈ ਬਾਜ਼ਾਰ 'ਚ ਕੋਈ ਇਹੋ ਜਿਹੇ ਆਪਾਂ ਤੁਹਾਨੂੰ ਸਮਝ ਆਓ ਮੈਂ ਕੀ ਕਹਿਣਾ ਚਾਹੁੰਦਾ ਇਹੋ ਜਿਹੇ ਬਾਜ਼ਾਰਾਂ ਜਾਂਦੇ ਹਾਂ ਜਿਹਦੇ ਝੂਠ ਬੋਲ ਕੇ ਕਿਹਾ ਜਾਂਦਾ ਕਿ 5,000 ਦੀ ਜੈਕਟ ਹੈ 6,000 ਦੀ ਜੈਕਟ ਹੈ 10,000 ਦੀ ਜੈਕਟ ਹੈ ਜਿਹਦਾ ਮੁੱਲ 500 ਜਾਂ 600 ਜਾਂ 800 1,000 ਤੱਕ ਹੁੰਦਾ ਉਹ ਇੱਕ ਰੈਕਸੀਨ ਹੁੰਦਾ ਜਿਹੜਾ ਤੁਹਾਨੂੰ ਝੂਠ ਬੋਲ ਕੇ ਦਿੱਤਾ ਜਾਂਦਾ ਕਿ ਇਹ ਇੱਕ ਪਿਓਰ ਲੈਦਰ ਹੈ ਉਹ ਲੈਦਰ ਲੁੱਕ ਆਉਂਦਾ ਅੱਛਾ ਜੀ ਦੇਖਣ 'ਚ ਲੈਦਰ ਲੱਗਦਾ ਮਗਰ ਉਹ ਲੈਦਰ ਨਹੀਂ ਆਉਂਦਾ ਅਤੇ ਅਸੀਂ ਜੇ ਇੱਕ ਆਮ ਇਨਸਾਨ ਜਾਂ ਸਾਡੇ ਆਡੀਅੰਸ ਇੱਕ ਜਾਣ ਇੱਕ ਉਹ ਜੈਕਟ ਖਰੀਦਣ ਜਾਣ ਜਾਂ ਕੋਈ ਚੀਜ਼ ਖਰੀਦਣ ਜਾਣ ਉਹ ਕਿਵੇਂ ਪਹਿਚਾਣ ਕਰ ਪਾਉਣਗੇ ਕਿ ਇਹ ਇੱਕ ਓਰੀਜਨਲ ਲੈਦਰ ਹੈ ਜਾਂ ਲੈਦਰ ਲੁੱਕ ਹੈ ਲੈਦਰ ਨਹੀਂ ਪਛਾਣ ਸਕਦਾ ਨਹੀਂ ਪਛਾਣ ਸਕਦੇ ਲੈਦਰ ਦੀ ਜੈਕਟ ਘੱਟੋ ਘੱਟ ਨਹੀਂ ਤਾਂ 8-10,000 ਰੁਪਏ ਤੋਂ ਘੱਟ ਨਹੀਂ ਹੁੰਦੀ ਅੱਜ ਦੀ ਡੇਟ ਦੇ ਵਿੱਚ 8-10,000 ਰੁਪਏ ਦੇ ਅੱਛਾ ਕਈ ਤੁਹਾਡੇ ਕੋਲ ਇਹੋ ਜਿਹੇ ਵੀ ਆਉਂਦੇ ਨੇ ਜਿਹੜੇ ਇੰਨੇ ਸ਼ੌਕੀਨ ਨੇ ਜਿਹੜੇ ਕਹਿੰਦੇ ਨੇ ਸਿਰਫ ਮੁਰਲੀ ਜੀ ਦੇ ਹੱਥ ਦੇ ਬੂਟ ਹੀ ਪਾਉਣੇ ਨੇ ਆਉਂਦੇ ਅੱਜ ਵੀ ਗਾਹਕ ਮੇਰੇ ਬਹੁਤ ਪੁਰਾਣੇ ਗਾਹਕ ਅੱਜ ਵੀ ਆਉਂਦੇ ਆ ਉਹ ਮੇਰੇ ਤੋਂ ਹੀ ਬਣਵਾਉਂਦੇ ਆ ਜੁੱਤਾ ਕਈ ਬਾਹਰੋਂ ਆਉਂਦੇ ਆ ਇੱਕ ਮੇਰਾ ਦੋਸਤ ਲੰਡਨ ਰਹਿੰਦਾ ਉਹ ਜਦ ਵੀ ਆਉਂਦਾ ਮੇਰੇ ਕੋਲੋਂ ਇੱਕ ਦੋ ਜੋੜੇ ਬਣਵਾ ਕੇ ਲੈ ਜਾਂਦਾ ਅੱਛਾ ਜੀ ਠੀਕ ਹੈ ਜੀ ਅਤੇ ਦੱਸਣਾ ਚਾਹਾਂਗਾ ਕਿ ਜਿਵੇਂ ਬਹੁਤ ਹੀ ਵਧੀਆ ਲੱਗਿਆ ਸਾਨੂੰ ਮੁਰਲੀ ਜੀ ਨਾਲ ਗੱਲਬਾਤ ਕਰਕੇ ਅਤੇ ਮੁਰਲੀ ਜੀ ਦਾ ਜਿਹੜਾ ਸ਼ੌਕ ਹੈ ਅਵੱਲਾ ਸ਼ੌਕ ਹੈ ਬਹੁਤ ਹੀ ਪਿਆਰਾ ਹੈਗਾ ਅਤੇ ਮੁਰਲੀ ਜੀ ਇਸ 'ਤੇ ਕੰਮ ਕਰਦੇ ਨੇ ਦੇਖ ਸਕਦੇ ਹੋ ਚਮੜਾ ਵੀ ਸਾਹਮਣੇ ਪਿਆ ਹੋਇਆ ਹੈ ਇਹ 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 ਚਮੜਾ ਹੈ ਜੀ ਮੈਂ ਦਿਖਾਉਣਾ ਚਾਹਾਂਗਾ ਆਹ ਦੇਖੋ ਇਸ ਇਹ ਚਮੜੇ ਨੂੰ ਕਿਹੜਾ ਚਮੜਾ ਕਹਿੰਦੇ ਆ ਕਰੋਕੋਡਾਇਲ ਵਾਹ ਜੀ ਵਾਹ ਵਾਹ ਅੱਛਾ ਮਗਰਮੱਛ ਦੀ ਜੀ ਓਕੇ ਜੀ ਇਹ ਬਹੁਤ ਮਹਿੰਗਾ ਹੋਏਗਾ ਫਿਰ ਤਾਂ ਇਹ ਮਦਰਾਸ ਦਾ ਬਣਿਆ ਪਿਆ ਵੈਸੇ ਜੈਨੂਅਨ ਕਰੋਕੋਡਾਇਲ ਨਹੀਂ ਹੈ ਇਹਦੇ ਉੱਪਰ ਡਾਈ ਬਣਾਈ ਗਈ ਹੈ ਠੱਪਾ ਲਾਇਆ ਗਿਆ ਲੇਕਿਨ ਲੈਦਰ ਤਾਂ ਜੈਨੂਅਨ ਹੈ ਲੈਦਰ ਜੈਨੂਅਨ ਹੈ ਠੀਕ ਹੈ ਜੀ ਓਕੇ ਅਤੇ ਜਿਵੇਂ ਤੁਸੀਂ ਦੱਸਿਆ ਤੁਹਾਡੇ ਕੋਲ ਅੰਦਰ ਘੱਟੋ ਘੱਟ 1,00,000 ਰੁਪਏ ਤੱਕ ਦਾ ਚਮੜਾ ਪਿਆ ਹੈਗਾ ਅਤੇ ਹੁਣ ਉਹਨੂੰ ਤੁਸੀਂ ਵਰਤੋਂ 'ਚ ਕਦੋਂ ਲੈ ਕੇ ਆਓਗੇ ਬਸ ਹੌਲੀ ਹੌਲੀ ਬਣਾਈ ਜਾਵਾਂਗਾ ਬਸ ਇੱਕ ਇੱਕ ਦੋ ਦੋ ਜੋੜੇ ਕਰਕੇ ਬਣਾਈ ਜਾਂਦੇ ਔਡਰ 'ਤੇ ਹੌਲੀ ਹੌਲੀ ਕਰਕੇ ਚਮੜੇ ਤੁਸੀਂ ਬਣਾਓਗੇ ਕੀ ਜਿੰਨੀ ਤੁਸੀਂ ਆਪਣੀ ਕਲਾ ਅਤੇ ਆਪਣੀ ਜਿਹੜੀ ਮਿਹਨਤ ਲਾਈ ਹੈ ਉਸਦਾ ਪੂਰਾ ਮੁੱਲ ਤੁਹਾਨੂੰ ਮਿਲਦਾ ਜਾਂ ਨਹੀਂ ਬਿਲਕੁਲ ਮਿਲਦਾ ਜੀ ਇਹ 'ਚ ਕੋਈ ਸ਼ੱਕ ਨਹੀਂ ਹੈ ਅੱਛਾ ਦੇਣ ਵਾਲੇ ਦਿੰਦੇ ਅੱਜ ਵੀ ਕਈ ਲੋਕ ਮੇਰੇ ਗਾਹਕ ਐਸੇ ਹੈ ਜਿਹੜੇ ਮੇਰੇ ਤੋਂ ਪੈਸੇ ਵੀ ਨਹੀਂ ਪੁੱਛਦੇ
ਆਰਡਰ ਦੇ ਕੇ ਚਲੇ ਜਾਂਦੇ ਆ। ਅੱਛਾ ਜੀ, ਹਾਂਜੀ। ਜੇ ਤੁਸੀਂ ਜਿੰਨੀ ਵੀ ਡਿਮਾਂਡ ਕਰੋਗੇ ਕਿ ਮੈਨੇ ਇਸ ਬੂਟ 'ਤੇ ਹਫ਼ਤਾ ਲਾਇਆ, 10 ਦਿਨ ਲਾਇਆ, ਤਕਰੀ ਇਗਜ਼ਾਮਪਲ ਦੇ ਤੌਰ 'ਤੇ, ਉਦਾਹਰਨ ਤੌਰ 'ਤੇ, ਆਹ ਬੂਟ ਨੂੰ ਤੁਹਾਡੇ 4 ਮਹੀਨੇ ਹੋ ਗਏ ਬਣਾ ਰਹੇ ਹੋ ਨਾ, ਬਣਿਆ ਪਿਆ। ਅੱਛਾ, ਇਹ ਬਣਿਆ ਪਿਆ ਮਤਲਬ ਆਲਮੋਸਟ ਕੰਪਲੀਟ ਹੈ, ਸੋਲ ਲਗਾਉਣਾ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਡਾਂਸਰ ਪਾ ਕੇ ਸਟੇਜ 'ਤੇ ਆਪਣੀ ਕਲਾ ਦਿਖਾਉਣਗੇ, ਉਹਨੂੰ ਡਾਂਸ ਕਰਨਗੇ, ਅਤੇ ਇਸਦੇ ਅੰਦਾਜ਼ਾ ਲਗਾਇਆ ਜਾਵੇ ਸਿਰਸਰੀ ਤੌਰ 'ਤੇ ਕਿੰਨਾ ਕੁ ਤੁਸੀਂ ਇਸ ਬੂਟ ਦਾ ਡਿਮਾਂਡ ਕਰੋਗੇ ਜਾਂ ਪੈਸੇ ਲਓਗੇ? ਉਸ ਤੋਂ ਘੱਟੋ ਘੱਟ ਮੈਂ 2,500 ਰੁਪਏ ਲਵਾਂਗਾ ਇਹਦਾ। ਅਤੇ ਤੁਹਾਨੂੰ ਲੱਗਦਾ ਨਹੀਂ 4 ਮਹੀਨੇ ਲਗਾ ਕੇ? 4 ਮਹੀਨੇ ਨਹੀਂ ਲੱਗੇ ਮੇਰੇ, ਇਸ 'ਚ ਬਣਿਆ ਇਹ ਸਾਰਾ 4-5 ਦਿਨਾਂ 'ਚ ਹੀ ਹੈ। ਅੱਛਾ ਜੀ, ਠੀਕ ਹੈ, 4-5 ਦਿਨ ਦੀ ਮਿਹਨਤ ਹੈ ਜਿਹੜੀ। ਅੱਛਾ ਜੀ, ਲੇਕਿਨ ਇਸ ਨੂੰ ਪਏ 4 ਮਹੀਨੇ ਹੋ ਗਏ, ਠੀਕ ਹੈ। ਅਤੇ ਉਹ 2,500 ਦਾ ਮੁੱਲ ਤੁਸੀਂ ਇਹ ਜਿਹੜਾ ਇਹਦਾ ਵਸੂਲ ਕਰੋਗੇ, ਅਤੇ ਉਹ ਤੁਹਾਨੂੰ ਮਿਲੇਗਾ, ਉਹ ਤੁਹਾਡੇ ਲਈ ਠੀਕ ਰਹੇਗਾ, ਤਾਂ ਕਿ ਤੁਹਾਡੇ ਨਾਲ ਕੋਈ ਨਜਾਇਜ਼ ਨਹੀਂ ਹੋਏਗੀ ਇਹੋ ਜਿਹਾ। ਬਿਲਕੁਲ ਨਹੀਂ। ਅਤੇ ਸਾਡੇ ਦਰਸ਼ਕਾਂ ਨੂੰ ਕੋਈ ਇੱਕ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਲੋਕ ਅੱਜ ਕੱਲ੍ਹ ਦੇ ਵੱਡੇ ਵੱਡੇ ਬ੍ਰਾਂਡਡ ਸ਼ੂ ਪਾਉਂਦੇ ਨੇ, ਜਿਹੜੀ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਨੇ, ਉਹਨਾਂ ਲਈ ਕੋਈ ਇੱਕ ਸੰਦੇਸ਼ ਕੀ ਦੇਣਾ ਚਾਹੋਗੇ? ਕੀ ਕਹਾਂ, ਹੁਣ ਕੰਪਨੀ ਬਹੁਤ ਬਣ ਗਈਆਂ ਜੁੱਤਿਆਂ ਦੀਆਂ, ਇੱਕ ਤੋਂ ਇੱਕ ਕੰਪਨੀਆਂ ਜੁੱਤੇ ਦੀਆਂ ਬਣ ਗਈਆਂ। ਅੱਛਾ ਮੁਰਲੀ ਜੀ, ਜਾਣ ਤੋਂ ਪਹਿਲਾਂ ਇੱਕ ਹੋਰ ਸਵਾਲ, ਜੇ ਤੁਹਾਨੂੰ ਕੋਈ ਕੰਪਨੀ ਵਾਲਾ ਮਿਲ ਕੇ ਕਹਿੰਦੇ ਕਿ ਮੁਰਲੀ ਜੀ ਤੁਸੀਂ ਡਿਜ਼ਾਇਨ ਸਾਡੇ ਨਾਲ ਕਰੋ, ਅਸੀਂ ਇੱਕ ਪ੍ਰੋਡਕਸ਼ਨ ਲਾਉਂਦੇ ਹਾਂ ਜਾਂ ਅਸੀਂ ਇੱਕ ਸ਼ੂ ਕੰਪਨੀ ਖੋਲ੍ਹਦੇ ਹਾਂ, ਕੀ ਤੁਸੀਂ ਉਹਨਾਂ ਨਾਲ ਮਿਲ ਕੇ ਕੰਮ ਕਰਨਾ ਚਾਹੋਗੇ ਜਾਂ ਨਹੀਂ? ਨਹੀਂ, ਬਿਲਕੁਲ ਨਹੀਂ, ਮੈਂ ਆਪਣਾ ਕੰਮ ਕਰਕੇ ਸੰਤੁਸ਼ਟ ਰਹਿੰਦਾ, ਉਰੀ ਬਣਾ ਕੇ ਆਪਣੇ ਆਪ ਹੀ ਵੇਚਦਾ ਮੈਂ ਇਹਨੂੰ। ਅਤੇ ਤੁਹਾਡੀ ਫੈਮਿਲੀ 'ਚ ਜਾਂ ਅੱਗੇ ਕਿਸੇ ਨੂੰ ਇਹ ਤੁਸੀਂ ਕਲਾ ਸਿਖਾਈ ਹੈ ਤਾਂ ਕਿ ਉਹ ਇਸ ਨੂੰ ਜੀਵਿਤ ਰੱਖ ਸਕਣ? ਨਾ ਜੀ, ਬੱਚੇ ਮੇਰੇ ਪੜ੍ਹੇ ਲਿਖੇ ਜੀ, ਉਹ ਕਿੱਥੇ ਕਰਨਗੇ, ਹੁਣ ਮੇਰੇ ਬਾਅਦ ਬਸ ਖਤਮ ਕੰਮ। ਅਸੀਂ ਨਹੀਂ ਚਾਹੁੰਦੇ ਕਿ ਇਹ ਕੰਮ ਖਤਮ ਹੋਵੇ, ਔਰ ਅਸੀਂ ਨਹੀਂ ਚਾਹੁੰਦੇ ਕਿ ਤੂੰ ਜਿਵੇਂ ਤੁਸੀਂ ਕਿਹਾ ਕਿ ਮੇਰੇ ਬਾਅਦ ਕੰਮ ਖਤਮ ਹੋ ਜਾਏ, ਅਸੀਂ ਚਾਹੁੰਦੇ ਹਾਂ ਰੱਬ ਤੁਹਾਡੀ ਹਯਾਤ ਉਮਰ ਇੰਨੀ ਲੰਬੀ ਕਰੇ ਕਿ ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ, ਸਾਡੀ ਟੀਮ ਦੀ ਦੁਆਵਾਂ ਤੁਹਾਡੇ ਨਾਲ ਹੈ ਕਿ ਇਹ ਕੋਈ ਤਾਂ ਕੋਈ ਆਪਣਾ ਸ਼ੂ ਮੇਕਰ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹੋ ਜਿਹਾ ਹੋਵੇ ਜਿਹੜਾ ਇਸ ਕਲਾ ਨੂੰ ਜੀਵਿਤ ਰੱਖ ਸਕੇ। ਤੁਸੀਂ ਕੋਸ਼ਿਸ਼ ਕੀਤੀ ਹੈ ਕੋਈ ਆਪਣਾ ਚੇਲਾ ਬਣਾਇਆ ਤੁਸੀਂ ਜਿਹੜਾ ਇਸ ਚੀਜ਼ ਨੂੰ ਕਾਇਮ ਰੱਖੇ? ਸਿਖਾ ਤੇ ਮੈਨੇ ਕਈ ਬੰਦੇ। ਅੱਛਾ ਜੀ, ਅੱਜ ਉਹ ਆਪਣੀਆਂ ਦੁਕਾਨਾਂ ਕਰਕੇ ਬੈਠੇ ਹੈ। ਅਤੇ ਜਿਵੇਂ ਤੁਸੀਂ ਆਹ ਕੰਮ ਤੱਕ ਚੱਲ ਰਿਹਾ, ਇਹ ਸ਼ੂ ਦੇ ਡਿਜ਼ਾਇਨ ਜਾਂ ਇਹ ਛੋਟੇ ਸ਼ੂ ਬਣਾਉਣ ਦੀ ਮਹਾਰਤ ਕਲਾ ਕਿਸੇ ਨੂੰ ਹਾਸਿਲ ਹੈਗੀ? ਮੈਨੂੰ ਤਾਂ ਲੱਗਦਾ ਨਹੀਂ, ਪਟਿਆਲਾ ਸ਼ਹਿਰ 'ਚ ਜੁੱਤੀਆਂ ਜਿੰਨੀਆਂ ਵੀ ਬਣਾਉਣ ਵਾਲੇ ਜੁੱਤੀਆਂ, ਪੰਜਾਬੀ ਜੁੱਤੀ ਬਣਾਉਣ ਵਾਲੇ, ਉਹ ਵੀ ਆ ਕੇ ਹੈਰਾਨ ਹੁੰਦੇ ਦੇਖ ਕੇ, ਨਿੱਕੀਆਂ ਨਿੱਕੀਆਂ ਜੁੱਤੀਆਂ, ਉਹ ਕਹਿੰਦੇ ਸਾਡੇ ਬਾਬੇ ਦਾਦੇ ਨੇ ਨਹੀਂ ਦੇਖੀਆਂ ਇਹ ਜਿਹੀਆਂ ਜੁੱਤੀਆਂ, ਇਹ ਤੂੰ ਬਣਾ ਕਿਸ ਤਰ੍ਹਾਂ ਦਿੱਤੀਆਂ? ਕਦੀ ਕਦੀ ਤਾਂ ਮੈਂ ਵੀ ਹੈਰਾਨ ਹੁੰਦਾ ਕਿ ਇਹ ਬਣ ਕਿੱਦਾਂ ਗਈਆਂ। ਮੈਂ ਆਪ ਖੁਦ ਹੈਰਾਨ ਹਾਂ, ਕਿਉਂਕਿ ਦੇਖੋ ਇਹ ਇੰਨੇ ਪਿਆਰੇ ਚਿਪਕੇ ਪੈਣੇ ਨਾਲ, ਮੇਰਾ ਹੱਥ ਦਿਲ ਵੀ ਨਹੀਂ ਕਰ ਰਿਹਾ ਕਿ ਮੈਂ ਇਹਨਾਂ ਨੂੰ ਟੱਚ ਕਰਾਂ, ਕਿਉਂਕਿ ਇਹ ਉੱਖੜ ਨਾ ਜਾਣ, ਇਸਦੋਂ ਪੂਰੇ ਬੇਸ ਨਾਲ ਚਿਪਕੇ ਹੋਏ ਨੇ, ਬੜੇ ਹੀ ਪਿਆਰੇ ਡਿਜ਼ਾਇਨ ਨੇ, ਇੰਨੇ ਛੋਟੇ ਛੋਟੇ ਨੇ, ਆਈ ਥਿੰਕ ਚਾਵਲ ਦੇ ਦਾਣੇ ਤੋਂ ਵੀ। ਅਤੇ ਇੱਕ ਹਾਂ, ਇੱਕ ਹੋਰ ਦਰਸ਼ਕ ਨੇ, ਉਹ ਦੇਖ ਰਹੇ ਨੇ, ਦੇਖੋ ਇੱਕ ਲੈਦਰ 'ਤੇ ਇਹਨਾਂ ਨੇ ਇੱਕ ਬੇਸ ਬਣਾ ਕੇ ਆ ਸਾਈਜ਼, ਦੇਖੋ ਛੋਟੇ ਜਿਹੇ ਬੂਟ, ਆਹ ਦੇਖੋ ਸਭ ਤੋਂ ਛੋਟਾ ਬੂਟ ਮੇਰੇ ਕੋਲ, ਇਹ ਮੇਰੇ ਖਿਆਲ 'ਚ ਮੇਰੇ ਨਖੂਨ ਦਾ 10ਵਾਂ ਹਿੱਸਾ ਹੋਊਗਾ, ਇਹ ਵੀ 3 mm ਦਾ, 2-3 mm ਦਾ ਹੋਏਗਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅਤੇ ਤੁਹਾਨੂੰ ਖੁਸ਼ੀ ਮਿਲਦੀ ਹੈ, ਤੁਹਾਨੂੰ ਮਿਲਦਾ ਕਿ ਹਾਂ ਹੁਣ ਮੇਰੀ ਕਲਾ ਦਾ ਮੁੱਲ ਪੈ ਰਿਹਾ, ਇਹ ਕਲਾ ਲੋਕ ਦੇਖ ਰਹੇ ਨੇ, ਲੋਕ ਮੇਰੀ ਇੰਟਰਵਿਊ ਕਰਨ ਆਉਂਦੇ ਨੇ? ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੇ ਮੇਰੇ ਕੋਲ ਆਉਂਦੇ ਇੰਟਰਵਿਊ ਲੈਣ, ਦੁਨੀਆ ਦੇਖਦੀ ਹੈ ਇਸ 'ਚ TV ਨੂੰ। ਠੀਕ ਹੈ ਜੀ, ਚਲੋ ਠੀਕ ਹੈ ਜੀ। ਤੁਸੀਂ ਦੇਖ ਰਹੇ ਸੀ ਗੁਰੂ ਦੱਤ ਰਾਓ, ਜਿਨ੍ਹਾਂ ਨੂੰ ਅਸੀਂ ਮੁਰਲੀ ਜੀ ਦੇ ਨਾਮ ਨਾਲ ਜਾਣਦੇ ਹਾਂ, ਜਿਹੜੇ ਕਿ ਇੱਕ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਜੀ ਦੇ ਨਾਲ ਖੇਡ ਚੁੱਕੇ ਨੇ ਪਟਿਆਲਾ ਦੇ ਮਹਾਰਾਣੀ ਕਲੱਬ ਦੇ ਵਿੱਚ, ਅਤੇ ਜਿਹੜਾ ਇਹਨਾਂ ਦਾ ਮੁਰਲੀ ਨਾਮ ਪਿਆ ਹੈ ਉਹ ਵੀ ਨਵਜੋਤ ਸਿੰਘ ਸਿੱਧੂ ਜੀ ਨੇ ਹੀ ਰੱਖਿਆ ਹੈ ਪਿਆਰ ਨਾਲ, ਜਿਹੜਾ ਅੱਜ ਕਾਇਮ ਹੈ, ਅਤੇ ਅੱਜ ਦੁਨੀਆ ਦੇ ਵਿੱਚ ਹਰ ਜਗ੍ਹਾ ਮੁਰਲੀ ਦੀ ਇੱਕ ਪਹਿਚਾਣ ਬਣੀ ਹੋਈ ਹੈ। ਪਟਿਆਲਾ ਦੇ ਤਵੱਕਲੀ ਮੋੜ ਸ਼ੇਰਾਂ ਵਾਲੇ ਗੇਟ ਦੇ ਕੋਲ ਤੁਸੀਂ ਆ ਕੇ ਕਦੀ ਵੀ ਦੇਖ ਸਕਦੇ ਹੋ, ਮੁਰਲੀ ਜੀ ਦਾ ਨਾਮ ਲੈ ਸਕਦੇ ਹੋ, ਤਾਂ ਤੁਹਾਨੂੰ ਕੋਈ ਵੀ ਬੰਦਾ ਜਾਂ ਪਟਿਆਲੇ ਦਾ ਕੋਈ ਵੀ ਮੋਚੀ ਜਿਹੜਾ ਹੈ ਤੁਹਾਨੂੰ ਇੰਨਾ ਤੱਕ ਲਿਆ ਸਕਦਾ ਹੈ ਕਿ ਇੰਨਾ ਮਸ਼ਹੂਰ ਕੰਮ ਇਹਨਾਂ ਦਾ, ਦੁਨੀਆ ਦੇ ਸਭ ਤੋਂ ਛੋਟਾ ਜੁੱਤਾ ਬਣਾਉਣ ਦਾ ਰਿਕਾਰਡ ਇਹਨਾਂ ਕੋਲ ਹਾਸਿਲ ਹੈ। ਲੇਕਿਨ ਇਹ
उम्र ज़्यादा होने के करके 63 साल की उम्र होने करके ये अपनी कला नू लाइव प्रदर्शित नहीं कर सकते, जिस करके ये एक अवार्ड लैन दे हकदार आई थिंक उस करके नहीं बन रहे। अदरवाइज नहीं तो ये पूरे हकदार हैं, क्योंकि इन्हों के सारे रिकॉर्ड साढ़े को पे ने, सारा कुछ अखबारा पईया ने, तो जी इस छोटे जुटते बना दी ये तकरीबन 18 साल तो चल रहे हैं। सो असी उम्मीद करांगे कि तुहानू साडा शो बहुत अच्छा लग्या, असी चाहुंदे आ कि तुसी सानू इसी तरह प्यार देंदे रहो। तो जिवें तुसी मुरली जी का एपीसोड देखिया, सानू नीचे कमेंट्स दे विच जरूर दसना कि तुहानू किवें लग्या साडा अज का ये प्रोग्राम जिहड़ा असी स्पैशल मुरली जी दे उत्ते ही बनाया है, मुरली जी की कला नू लेके बनाया है, जिहड़ा कि हिंदुस्तान दे विच इहो जिहा दूजा कलाकार नहीं हैगा जिहड़ा कि दुनिया की सब तो छोटी जुत्ती बना ले। सो अज दे लई इन्ना ही, अगले हफ्ते या अगले एपीसोड दे विच या कुछ समय बाद मैं तुहाडा अपना जैज़ होर नवे प्रोग्राम लैके हाजिर होवांगा। तद तक दे लई तुसीं मैनू ते मुरली जी नू दिओ इजाजत, देखदे रहो पंजाब 9।